सतनाम वाहे गुरु साहिब जियो आनंद सुनो वड पागी हो सकल मनोरथ पूरे पार ब्रह्म प्रभ पाया उतरे सगल विसूरे दुख रोग संताप उतरे सुनी सच्ची बाणी संत साजन पै सरसे पूरे गुरते जानी सुनते पुनीत कहते पवित्र सतगुरु रहया पर पूरे बिनवंत नानक गुरु चरण लागे वाजे अनहद तूरे बिनवंत नानक गुरु चरण लागे वाजे अनहद तूरे वाहिगुरु जी का खालसा वाहिगुरु जी की फतेह। धन गुरु अमरदास सच्चे पिता जी दे पावन अमृत मुखारबिंद तो उच्चारण कीती हुई अज हजूर ने 40 पौड़ियों दे विच जिस मनुख की जिंदगी का हिस्सा आनंद असीम खुशी बन जाती है उसका जिक्र हजूर ने किया। दुनिया के हर शब्द का विद्वान कहते विरोधी लफ्ज है, दिन का रात, बुरे का भला, सुख दुख, पर आनंद लफ्ज एहो जिहा है। एक तो ये बारे पूर्ण तौर पर एक्सप्लेन नहीं किया जा सकता, केवल इन माणिया जा सकता। यह धर्म की शिखर की स्टेज है जिदा गुरु साहब जी अज जिक्र कर रहे हैं। आनंद सुनो वडभागी हो, हे वड्या भागां वाले हो। गुरु ग्रंथ साहब की बाणी दे विच जदों कितरे वड्या भागां वालियां की गल की गई है, जिमें आम बंदा कई बार जिंदगी दे विच कामयाब ना हो, पदार्थ ना मिल, दुनियावी उन्हों प्राप्तियां ना होन, ते बंदे बहुते जिहड़े लक ते किस्मत ते यकीन करदे ने कि वेखो जी फलानी गल मेरी किस्मत दे विच नहीं लिखी। असल विच किस्मत ना दी इस ढंग दे नाल कोई चीज नहीं हुंदी, केवल ये आलसी बंदे जिहड़े जिंदगी दे विच कामयाब ना होण उन्हां नूं दोष देण दे लई कोई दूसरी शक्ति चाहीदी हुंदी है। इस करके जिहड़े लोग जिंदगी दे विच सक्सैस नहीं हुंदे, कई बार माता पिता ते दोष, कई बार पत्नी बच्चियां ते वी इन्हां ने मेरी जिंदगी दे विच साथ नहीं दित्ता, ते कई बार होर कई चीजां दा नुक्श कढ के अपने ठीक होण दा भरम पालदे ने। पर जिन्होंने दुनिया के अंदर कामयाबी हासिल करनी होंगी है वह बिल्कुल विरोधी स्थितियां दे विच भी काम कर करके अपनी जिंदगी दे विच कामयाबी की शिखर उत्ते पहुंच जाते हैं। इस करके गुरु साहब जी ने उस ढंग के नाल किस्मत नहीं मनिया जिस ढंग के नाल हिंदुस्तान के लोग कहते सन कि हाथ दियां रेखावां होंदियां ने, आ मत्थे उत्ते कुछ लिखिया होंदा जितों बंदे का पता लगता है मेनू की प्राप्तियां होणगियां। इनू गुरु ग्रंथ साहब जी की बाणी के विच कोई मानता नहीं दी गई। गुरबाणी के विच वड्या भाग की है,
सतगुर सिख को नाम धन दे, गुर का सिख वडभागी है। जिन्हां ने गुरु को नाम धन, नाम का मतलब है गुरु को वे ऑफ लाइफ, जीवन जीवन का ढंग गुरु के मुताबिक कर लिया हो, वो असल दे विच अपने आप दे विच वड्डे भागां वाले ने। जिन्हां दे शरीरक ज्ञान इंद्रे, करम इंद्रे, मन पूर्ण कंट्रोल दे विच होवे, अपना आपा जिन्हां ने मनुखता नूं समर्पित कीता होवे, उन्नूं गुरु साहब जी ने बाणी दे विच जिक्र कीता है वी इह भागां वाला है। क्योंकि असल विच जिस काम लई बंदा इस संसार दे विच आया सी, उन्हें रब की इबादत वाला बंदगी वाला काम जेड़ा संपूर्ण किया है। इस करके गुरु साहब जी ने अज जिक्र किया, आनंद सुनो वडभागी हो। आनंद केवल ते केवल गुरु को इहदी प्राप्ति हुंदी है। ते दुनियावी साधन भावे शरीर नूं सुख देण दे बंदा पैदा कर ले, भावे मन नूं सुख देण दे पैदा कर ले। किसी विद्वान का कथन है वैस्टन दे विच, उन्हें जिक्र किया कि हैप्पीनेस डज नॉट स्प्रिंग फ्रॉम फिजिकल और मेंटल प्लेजर बट फ्रॉम डेवलपमेंट ऑफ रीजन एंड एडजस्टमेंट ऑफ कंडक्ट द प्रिंसिपल। भी शरीरक साधन जिन्हें मर्जी बंदा पैदा कर ले ते मन नूं मनोरंजन वाले साधन पैदा कर ले, उन्हां दे नाल बंदे दी जिंदगी च सुख नहीं पैदा हुंदा जदों तक धर्म दे असूलां नूं उह समझ के अपनी जिंदगी दे विच ना अपनाए। थोड़ी जी गल तुहाडे सामने पहला शायद शेयर कीती सी, पर सेंट फ्रांसिस ईसाई धर्म दे विच इक रब दी बंदगी वाली औरत होई है, ते उन्हें रब को जो आनंद खुशी शांति की मांग की ना, उन्हें मेन रूप दे विच छे चीजा रब को मंगिया। जे सारी दुनिया के अंदर शांति की गल, क्योंकि सिख धर्म भी करता है, तो सारे मनोरथों की पूर्ति की गल अज की, कि आनंद उदों बंदे की जिंदगी दे विच पैदा हुंदा है जदों समूहक तौर पर सारिया मनोकामनावां बंदे दीआं पूरीआं हो जाण। जिन्नीआं भी एक गल याद रखनी, कई ने धर्म की प्राप्ति इस करके अपना मनोरथ बनाया भी स्वर्ग या नरक की प्राप्ति होगी। एक लाइन के गुरु साहब जी ने उन्होंने रिजैक्ट कर दिता, तो आप कई बार गल की है। इस तरह कई ने मुक्ति की गल की हुई है भी मनोरथ मेरा जिंदगी दे विच केवल मुक्ति का है। कई का होर दुनियावी तौर पर धन पदार्थ कुछ होर हो सकता है, पर गुरु ग्रंथ साहब जी की बाणी दे विच एहो जिहा संसार एक तां रब दीआं सारीआं खूबियां बंदा अपने अंदर पैदा करे, वो अकाल पुरख के गुण, यह सिख के जीवन का मनोरथ है, मकसद है। दूसरा यह जिहड़ा संसार जिहदे लई असीं रोज गुरु ग्रंथ साहब जी की हजूरी च जदों भी अरदास करिए, तो असीं कहिंदे आं वी नानक नाम चढ़दी कला तेरे भाणे सरबत दा भला, सारी दुनिया का भला, सारी दुनिया से शांति वाला माहौल, इस तरह की व्याख्या आप कर सकते हैं। जिन्हों गुरु ग्रंथ साहब की बाणी सारे भगतान ने, गुरु साहब ने की कहा, जगत जलंधा रख लै अपनी कृपा ता, उस रब के चरणों के प्रेर की भी हे अकाल पुरख, ये जगते जलते हुए सड़ते संसार में जड़ा बुराइया के अग के सड़ रहा है, इनू आप कृपा करके बजा ला। एक तो यह गल, दूसरा भगत रविदास जी का एक शब्द पढ़ने, वो कहिंदे ने बेगम पूरा शहर को ना, कि मैं जिस अवस्था दे विच रहिंदा ना, जिस शहर का वासी हाँ, जिहड़ी भगतां दी कल्पना सी वी संसार दे विच ओह गम बिलकुल खत्म कर दिता जाए, जिहनूं अज वी गुरु साहब ने कहा दुख रोग संताप उतरे सुनी सच्ची बाणी, इहो जिहा संसार सिरजना, इह असल दे विच भगती करन वालिआं दा सारिआं दा मिशन रिहा, एक दो बंदे दा नहीं। हाँ, जिन्हां दी भगती रिटलिस्टिक हुंदी है, अंधविश्वासी किस्म का जीवन बतीत करते हैं, वह तो समाधियों के अपन परंपरावान निभाने भगती कह रहे होंगे, पर जेडे रब के भगत हुए ने जिन्होंने वाकई मनुखता लिए किया ना कुछ, उन्हों का मकसद से सारे संसार लिए वर्क करना। इस करके जे सगर मनोरथ पूरे होंगे ने किवें होने, उन्हें जिक्र किया पहली मंग रब के चरणों च मंगी है,
कि ओ लॉर्ड मेक मी एन इंस्ट्रूमेंट ऑफ पीस वेयर एवर देयर इज हेटर लेट मी सो लव। जिस हिरदे दे विच नफरत है ना मेरे ते मेहर कर मैं उस हिरदे दे विच प्रेम दे बीज बीज सका। अज सारिया का साझा मनोरथ की है कि दुनिया दे विच जात पात ऊंच नीच रंग नसल देश प्रदेश इलाकावाद जमुनमन काफर ये सारे झगड़े बंद कर दिते जाण। जिन्हां नाल बंदा हथियार खर्च के यह दुनिया की इकोनॉमी का जो पहला हिस्सा है हथियारों के खर्च हो रहा है तो असल में बंदा नफरत पाल के जी रहा सारे संसार के अंदर तो उसके लिए कानून का भी जोर लगा हुआ कोई जिंदगी किसी भी इंटरफेयर ना करे। धर्म भी जो मोरल वैल्यूज के उत्ते बोलता है सारी गुरु ग्रंथ साहब की बाणी तो उन्हों का भी मकसद यही होंगे भी लोग जड़े ने एक दूजे नाल उन्होंने एहसास हो जाए भी असं एक रब के धियां पुत्र तो आपस में गुरु साहब ने भी जिन्ना दस गुरु साहबाना ने काम किया सारी जिंदगी मनुखता के विचों नफरत कड़न लई कीता भी वह भावें औरत को नीवा समझा जाता हो भावें किसी बंदे नूं भावें बौद्धिक तल ते एक विद्वान है दूजा घट पढ़िया लिखा तो मजाक उड़ाने वाला बंदा है सारे तरह से जिथे किसी नूं वड्डी प्राप्ति हुई है भावें पैसे की प्राप्ति होवे भावें विद्या की प्राप्ति होवे भावें पदवी की प्राप्ति होवे सारिआं नूं एक बराबर समझना कि कोई एक थोड़ी जी इत्थे घटना शेरे पंजाब महाराजा रणजीत सिंह दे राज दी घटना है किन्ने ने लाहौर दे विच एक गरीब बस्ती दे विच कुल्ली दे विच मां कोई अपने पुत्र नूं लोहड़ी दे रही सी कि आकड़ मुंडिया आकड़ रणजीत सिंह तेरा चाकर सदा कौर तेरी दाई नौकराणी तेरी नंदो भजी भजी आई इस तरह की लोहड़ी दे रही थी तो केंद्र सिपाही ने सुनिया दरवाजा खड़काया वफादार सी शेरे पंजाब का तो जदों उस माई ने दरवाजा खोलिया कहन लगा माई मैं तेरी कुली दे विचों की लफ्ज सुनना पिया कि तू महाराजा रणजीत सिंह नूं इस अपने मुंडे का चाकर कह रही सी ओदी सस नूं इहदी नौकराणी दस रही सी ओ माता डर गई कह लगा तू भावे अपनी कुली दे विच बह के बोल कहेंगे पर तेरी शिकायत जरूर राज दरबार दे विच कीती जाए। शिकायत कीती गई महाराजा रणजीत सिंह ने सद्या उस मां नूं तो उन्हें भरे दरबार दे विच कहा भी जिहड़ी बच्चे नूं तुसीं लोहड़ी दिंदे पए सी ਉਹ ਲੋਰੀ ਹੁਣ ਸਾਰੇ ਲੋਕਾਂ ਨੂੰ ਇੱਥੇ ਜਿੰਨੇ ਮੰਤਰੀ ਬੈਠੇ ਨੇ ਹੋਰ ਲੋਕ ਨੇ ਉਹਨਾਂ ਦੇ ਸਾਹਮਣੇ ਤੁਸੀਂ ਉਹੀ ਸੁਣਾ। ਉਹ ਪਹਿਲਾਂ ਤੇ ਡਰ ਗਈ ਜਦੋਂ ਦੁਬਾਰਾ ਹੁਕਮ ਕੀਤਾ ਰਾਜੇ ਦਾ ਫਰਮਾਨ ਸੀ ਉਹਨੇ ਜਦੋਂ ਕਿਹਾ ਨਾ ਆਕੜ ਮੁੰਡਿਆ ਆਕੜ ਰਣਜੀਤ ਸਿੰਘ ਤੇਰਾ ਚੱਕਰ ਇੰਨੀ ਲਾਈਨ ਬੋਲੀ ਉਹ ਆਪਣੇ ਆਸਣ ਤੋਂ ਖੜਾ ਹੋ ਕੇ ਮਹਾਰਾਜਾ ਰਣਜੀਤ ਸਿੰਘ ਉਹ ਮਾਂ ਦੇ ਵਿੱਚ ਚਰਨ ਫੜਦਾ ਕਹਿਣ ਲੱਗਾ ਮਾਂ ਤੂੰ ਸੱਚ ਕਹਿੰਦੀ ਹੈ कि मैं तेरे पुत्र का चाकर उहदा कारण है गुरु नानक का सिख भावें वड्डी तो वड्डी पदवी के उत्ते पहुंच जाए ना वह मनुखता का सेवादार हुंदा उहनां दे बराबर हुंदा बराबर तो भी अपने आप नूं कई बारी बाबा कबीर जी कहिंदे ने भी हम तज भलो सब कोए भी कबीर सब दे हम बुरे हम तज भलो सब कोए इस तरह अपने आप नूं समझदा और वाकई जिन्हां ने दुनिया के लिए काम करके इंसानियत कमाई होंगी ना उन्होंने जीवन के हिस्सा होंदियां इहोजियां साथियां। स्विट्जरलैंड दुनिया का सब तो पीसफुल विदेश है तो एक दिन महाराणी उहदा जन्मदिन मनाउण दे लई लुकाई यूरोप के लोग स्विट्जरलैंड के गलियां दे विच आए हुए सन स्वागत कर रहे तो अपनी महल की बालकोनी दे विच अपनी लड़की नाल खड़ी सी बच्ची उहदी छोटी सी ते उहने वेख के भी इन्ने लोकां दा इकट्ठ है लोग जशन मना रहे ने साडा स्वागत कर रहे ने अपनी स्विट्जरलैंड की महाराणी नूं अपनी मां नूं पुछदी मां ये सारे लोग साडे ने मां ने कहा नहीं कहन लगी असल दे विच असीं इन्हां सारे लोकां दे वी इन्हां लोकां दे दास हां सानूं रब ने ड्यूटी दित्ती
ਤੇ ਸੱਚ ਇਹ ਵੀ ਜਿੱਦਣ ਇਹਤੇ ਜਿਹਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਰਾਣਾ ਰੰਗ ਬਰਾਬਰੀ ਪੈਰੀ ਪਾਉਣਾ ਜਗ ਵਰਤਾ ਹੈ ਵੀ ਸਾਰੀ ਦੁਨੀਆ ਦੇ ਅੰਦਰ ਜਦੋਂ ਬੰਦਾ ਇਸ ਤਲ ਤੇ ਜ਼ਿੰਦਗੀ ਬਤੀਤ ਕਰੇਗਾ ਸਾਰੇ ਝਗੜੇ ਮਿਟਾ ਕੇ ਸਗਲ ਮਨੋਰਥ ਪੂਰੇ ਜਿਹੜਾ ਦੁਨਿਆਵੀ ਤੌਰ ਤੇ ਟਾਰਗੇਟ ਹੈ ਹਾਂ ਇਕੱਲਾ ਬੰਦਾ ਆਪਣੇ ਤੌਰ ਤੇ ਆਪਣੀਆਂ ਵਾਸ਼ਨਾਵਾਂ ਤੇ ਕੰਟਰੋਲ ਕਰਕੇ ਵੀ ਉਹ ਆਨੰਦ ਦੇ ਵਿੱਚ ਰਹਿ ਸਕਦਾ ਪਰ ਸਾਰੀ ਦੁਨੀਆ ਲਈ ਵੀ ਉਹਦਾ ਫਰਜ਼ ਬਣਦਾ ਇਸ ਕਰਕੇ ਧਾਰਮਿਕ ਬੰਦਾ ਕਦੇ ਵੀ ਕਿਸੇ ਨੇ ਜਿਹੜਾ ਵੀ ਰੱਬ ਦੇ ਚਰਨਾਂ 'ਚ ਕਬੂਲ ਹੋਇਆ ਉਹਨੇ ਇਕੱਲੇ ਕਮਰੇ 'ਚ ਵੜ ਕੇ ਭਗਤੀ ਨਹੀਂ ਕੀਤੀ ਉਹਨੇ ਬਾਹਰ ਆ ਕੇ ਲੋਕਾਂ ਲਈ ਵੱਡੇ ਕੰਮ ਕੀਤੇ ਨੇ ਵੱਡੇ ਵੱਡੇ ਕੰਮਾਂ ਨੂੰ ਅੰਜ਼ਾਮ ਦਿੱਤਾ ਉਹਨੇ ਪਹਿਲੀ ਮੰਗ ਮੰਗੀ ਵੀ ਮੈਂ ਹਰ ਬੰਦੇ ਦੇ ਅੰਦਰੋਂ ਨਫ਼ਰਤ ਖਤਮ ਕਰ ਦਿਆਂ ਅਤੇ ਅਸਲ ਦੇ ਵਿੱਚ ਉਹਦੇ ਅੰਦਰ ਪ੍ਰੇਮ ਦਾ ਬੀਜ ਬੀਜ ਦਿਆਂ ਦੂਸਰੀ ਮੰਗ ਉਹਨੇ ਰੱਬ ਕੋਲੋਂ ਮੰਗੀ ਹੈ ਆਨੰਦ ਦੇ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ ਉਹ ਕਹਿੰਦੀ ਵੇਅਰ ਐਵਰ ਦੇਰ ਇਜ਼ ਇੰਜਰੀ ਲੈਟ ਮੀ ਸੋ ਪਾਰਡਨ ਕਈ ਵਾਰੀ ਬੰਦਾ ਨੇਕੀ ਕਰਦਾ ਨਾ ਦੁਨਿਆਵੀ ਤੌਰ 'ਤੇ ਬੰਦਾ ਕਹਿੰਦਾ ਜੀ ਵੇਖੋ ਬੜਾ ਪਰਉਪਕਾਰ ਕਰਕੇ ਵੇਖ ਲਿਆ ਲੋਕ ਚੰਗੇ ਬੰਦੇ ਨੂੰ ਵੀ ਬਖਸ਼ਦੇ ਨੇ ਨੇਕੀ ਦਾ ਸਿਲਾ ਨੇਕੀ ਦੇ ਵਿੱਚ ਨਹੀਂ ਦਿੰਦੇ ਅਤੇ ਮੇਰੇ ਜਜ਼ਬਾਤਾਂ ਦੇ ਉੱਤੇ ਹਮਲਾ ਕੀਤਾ ਉਹਨਾਂ ਨੇ ਮੈਨੂੰ ਜ਼ਖਮ ਦਿੱਤੇ ਨੇ ਲੋਕਾਂ ਨੇ ਪਰ ਉਸ ਹਾਲਾਤਾਂ ਦੇ ਵਿੱਚ ਜਦੋਂ ਤੁਸੀਂ ਭਲਾ ਕਰਨਾ ਚਾਹੋ ਲੋਕ ਤੁਹਾਡਾ ਬੁਰਾ ਕਰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜ਼ਿਕਰ ਕੀਤਾ ਨਾ ਤੁਮ ਕਰੋ ਭਲਾ ਹਮ ਭਲੋ ਨਾ ਜਾਣੇ ਕਿ ਹੇ ਰੱਬਾ ਤੂੰ ਭਲਾ ਕਰਨਾ ਪਰ ਅਸੀਂ ਭਲਾ ਜਾਣਦੇ ਨਹੀਂ ਅਤੇ ਤੁਸੀਂ ਵੇਖੋ ਰੱਬ ਕਿਵੇਂ ਭਲਾ ਕਰਦਾ ਉਹ ਪੈਗੰਬਰਾਂ ਰਾਹੀਂ ਕਰਦਾ ਗੁਰੂ ਅਰਜਨ ਸਾਹਿਬ ਮਨੁੱਖਤਾ ਦਾ ਹਿੰਦੁਸਤਾਨ ਦਾ ਭਲਾ ਕਰਨਾ ਚਾਹੁੰਦੇ ਨੇ ਪਰ ਉਹਨਾਂ ਨੂੰ ਪਤੀ ਲੋਹ ਦੇ ਉੱਤੇ ਬਿਠਾ ਦਿੱਤਾ ਗਿਆ ਅਤੇ ਜਿੰਨਿਆਂ ਨੇ ਵੀ ਅੱਜ ਤੱਕ ਭਲਾ ਕੀਤਾ ਉਹਨਾਂ ਨਾਲ ਇਸ ਤਰ੍ਹਾਂ ਵਾਪਰਿਆ ਅਤੇ ਫਿਰ ਕੀ ਨੇਕੀ ਦਾ ਰਾਹ ਸਦਾ ਲਈ ਛੱਡ ਦਿੱਤਾ ਗਿਆ ਬੰਦਾ ਇਹ ਫੈਸਲਾ ਕਰਨ ਲਈ ਮਜਬੂਰ ਹੁੰਦਾ ਬਾਬਾ ਫਰੀਦ ਜੀ ਕਹਿੰਦੇ ਨੇ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਾਰਨਾ ਸਿੱਖਣਾ ਹੈ ਅਤੇ ਘਰਾਂ 'ਚ ਵੀ ਵਾਪਰਦਾ ਥੋੜ੍ਹੀ ਜਿਹੀ ਲੜਾਈ ਹੋਵੇ ਨਾ ਉਸ ਤੋਂ ਬਾਅਦ ਲਗਾਤਾਰ ਬੰਦਾ ਜਿਹੜਾ ਵੀ ਉਹਨੇ ਮੈਨੂੰ ਇੱਕ ਕਹੀ ਸੀ ਅਤੇ ਮੈਂ ਉਹਨੂੰ ਚਾਰ ਸੁਣਾਉਣੀ ਹੈ ਵੀ ਅਸਲ ਵਿੱਚ ਜਦੋਂ ਇਸ ਤਰ੍ਹਾਂ ਦੀ ਭਾਵਨਾ ਆ ਜਾਏ ਬੰਦੇ 'ਚੋਂ ਖਿਮਾ ਜਿਹੜੀ ਖਤਮ ਹੋ ਜਾਂਦੀ ਹੈ ਅਤੇ ਜਿੱਥੇ ਮਾਫ਼ੀ ਖਤਮ ਹੋ ਜਾਏ ਉੱਥੇ ਸ਼ਾਂਤੀ ਨਹੀਂ ਰਹਿੰਦੀ ਦੁਨਿਆਵੀ ਤੌਰ 'ਤੇ ਕ੍ਰੋਧਵਸ ਹੋ ਕੇ ਬੰਦਾ ਬਦਲਾ ਲੈਣ ਲਈ ਬੜੀ ਘੱਟ ਤਾਕਤ ਚਾਹੀਦੀ ਹੈ ਪਰ ਕਿਸੇ ਦੇ ਗੁਨਾਹਾਂ ਨੂੰ ਮਾਫ਼ ਕਰਨ ਲਈ ਬੜਾ ਵੱਡਾ ਆਤਮਕ ਬਲ ਚਾਹੀਦਾ ਜੇ ਆਤਮਾ ਦੇ ਵਿੱਚ ਰੂਹ ਦੇ ਵਿੱਚ ਤਾਕਤ ਨਹੀਂ ਨਾ ਹੋਏਗੀ ਬੰਦਾ ਮਾਫ਼ ਨਹੀਂ ਕਰੇਗਾ ਕਿਸੇ ਉਹ ਲੋਕਾਂ ਨੂੰ ਕਹਿ ਜ਼ਰੂਰ ਦੇਗਾ ਵੇਖੋ ਜੀ ਮੈਂ ਮਾਫ਼ ਕਰ ਦਿੱਤਾ ਮੈਂ ਤੁਹਾਨੂੰ ਨਹੀਂ ਪਰ ਬੰਦਾ ਮੌਕਾ ਲੱਭਦਾ ਰਹੇਗਾ ਵੀ ਕਦੋਂ ਉਹਦਾ ਜਿਹੜਾ ਰਿਵੈਂਜ ਬਦਲਾ ਲਿਆ ਜਾਏ ਇਸ ਕਰਕੇ ਗੁਰੂ ਸਾਹਿਬ ਜੀ ਨੇ ਬਾਣੀ ਦੇ ਅੰਦਰ ਬਾਬਾ ਫਰੀਦ ਜੀ ਨੇ ਵੀ ਜ਼ਿਕਰ ਕੀਤਾ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਾਨਣਾ ਹੁੰਦਾ ਹੈ ਜਦੋਂ ਕੁਝ ਇਹੋ ਜਿਹੇ ਬੰਦੇ ਮਨੁੱਖਤਾ ਨੂੰ ਸਮਰਪਿਤ ਹੁੰਦੇ ਨੇ ਵੀ ਮਨੁੱਖਤਾ ਉਹਨਾਂ ਦੇ ਨਾਲ ਬਿਲਕੁਲ ਉਲਟ ਵਿਹਾਰ ਕਰਦੀ ਹੈ ਅਤੇ ਫਿਰ ਵੀ ਉਹਨਾਂ ਨੂੰ ਮਾਫ਼ ਕਰਕੇ ਲਗਾਤਾਰ ਨੇਕੀ ਵੱਲ ਵੱਧਦੇ ਰਹਿਣਾ ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ ਕਿਉਂਕਿ ਜਿਹਦਾ ਮਨੋਰਥ ਹੀ ਇਹ ਹੋਵੇ ਵੀ ਲੋਕ ਮੇਰੀ ਵਡਿਆਈ ਕਰਨ ਅਤੇ ਜਿੱਦਾਂ ਨਹੀਂ ਕਰਨ ਉਹ ਟੁੱਟ ਜਾਏਗਾ ਨੇਕੀ ਤੋਂ ਪਰਉਪਕਾਰ ਤੋਂ ਅਤੇ ਜਿਹਦਾ ਮਨੋਰਥ ਹੋਵੇ ਜਿਹਦੇ ਸੁਭਾਅ ਦੇ ਵਿੱਚ ਇਹ ਹੋਵੇ ਵੀ ਨਹੀਂ ਮੈਂ ਗੁਰੂ ਵਾਲਾ ਰਾਹ ਅਪਣਾਉਣਾ ਲੋਕ ਭਾਵੇਂ ਜੋ ਮਰਜ਼ੀ ਰਿਜ਼ਲਟ ਦੇਣ ਬੰਦ ਬੰਦ ਕੱਢਿਆ ਜਾਏ ਭਾਵੇਂ ਦੁਫਾੜ ਸਰੀਰ ਹੋਵੇ ਭਾਵੇਂ ਸਾਰਾ ਪਰਿਵਾਰ ਕੋਲੂ ਦੇ ਵਿੱਚ ਨਪੀੜਿਆ ਜਾਏ ਇਸ ਤਰ੍ਹਾਂ ਵਾਪਰੀ ਸ਼ਹਾਦਤਾਂ ਪਰ ਅਸਲ ਵਿੱਚ ਜਦੋਂ ਪਰਉਪਕਾਰ ਕਰਨਾ ਸਾਡਾ ਸੁਭਾਅ ਬਣ ਗਿਆ ਇਹ ਹੈ ਸਗਲ ਮਨੋਰਥ ਵਾਲੀ ਬਿਰਤੀ ਜਦੋਂ ਦੁਨਿਆਵੀ ਕੋਈ ਮਨੋਰਥ ਨਾ ਰਹੇ ਵਾਹ ਵਾਹ ਦੀ ਇੱਛਾ ਨਾ ਰਹੇ ਅਗਲੀ ਗੱਲ ਉਹਨੇ ਮੰਗੀ ਹੈ ਉਹ ਕਹਿੰਦੀ ਵੇਅਰ ਐਵਰ ਦੇਅਰ ਇਜ਼ ਡਾਰਕਨੈਸ ਲੈਟ ਮੀ ਸੋ ਲਾਈਟ ਜਿਸ ਥਾਂ 'ਤੇ ਅਗਿਆਨਤਾ ਦਾ ਹਨੇਰਾ ਸਾਰੀ ਦੁਨੀਆ ਦੇ ਅੰਦਰ ਗੁਰੂ ਸਾਹਿਬ ਨੇ ਵੇਖੋ ਗਿਆਨ ਦੇ ਨੌਲੇਜ ਦੇ ਤਿੰਨ ਹੀ ਪਾਰਟ ਹੁੰਦੇ ਨੇ ਇੱਕ ਤਾਂ ਐਜੂਕੇਸ਼ਨ ਪੈਦਾ ਕਰਨਾ ਦੂਜਾ ਐਜੂਕੇਸ਼ਨ ਨੂੰ ਆਪ ਯੂਟੀਲਾਈਜ਼ ਕਰਨਾ ਤੀਸਰਾ ਐਜੂਕੇਸ਼ਨ ਤੋਂ ਲੋਕ ਲਾਭ ਲੈ ਸਕਣ ਉਹਨਾਂ ਨੂੰ ਸਪਰੈਡ ਕਰਨਾ ਅਤੇ ਗੁਰੂ ਸਾਹਿਬ ਨੇ ਬਿਲਕੁਲ ਹਰ ਜ਼ਿੰਦਗੀ ਦੇ ਫੀਲਡ ਦੇ ਵਿੱਚ ਰੱਬ ਦੇ ਬਾਰੇ ਆਤਮਾ ਦੇ ਬਾਰੇ ਕਰਮ ਚੱਕਰ ਦੇ ਬਾਰੇ ਮਨ ਬਾਰੇ ਨਵੇਂ ਨਵੇਂ ਆਈਡੀਆਜ਼ ਨਵੇਂ ਜਿਹੜੇ ਵਿਚਾਰ ਗੁਰੂ ਸਾਹਿਬ ਨੇ ਪੈਦਾ ਕੀਤੇ ਜਿਹੜੇ ਮਨੁੱਖਤਾ ਲਈ ਜ਼ਰੂਰੀ ਸਨ ਸਾਰੇ ਅੰਧ ਵਿਸ਼ਵਾਸਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸਿੱਖ ਨੂੰ ਵਿਵੇਕਸ਼ੀਲ ਬਣਾਇਆ ਅੱਜ ਵੀ ਜਿਸ ਥਾਂ 'ਤੇ ਅਗਿਆਨਤਾ ਹੋਏਗੀ
उस स्थान से आनंद नहीं रह सकेगा, ना ही बंदा मनोरथ पूरे कर सकता। तुसी वेखो आप करके ज्ञान के विचों खुशी मिलती, ज्ञान भरपूर व्यवहार के विचों, इस करके क्योंकि जेड़ा ज्ञान साढ़े व्यवहार च नहीं हुंदा वह सानू खुशी नहीं दिंदा, भावे बंदे कोल बड़ियां डिग्रियां होण, ते जेड़ा ज्ञान साढ़े व्यवहार च हुंदा है वह सानू खुशी दिंदा। इस करके गुरु साहिबान ने सारे भगतां ने जिन्हें भी पैगंबर सन उन्होंने जो अकाल पुरख वाहिगुरु वालों ज्ञान मिलिया सी ਉਹ ਸਾਰਾ ਗਿਆਨ ਮਨੁੱਖਤਾ ਦੇ ਪਰਉਪਕਾਰ ਦੇ ਲਈ ਸਾਰੀ ਜ਼ਿੰਦਗੀ ਲਾ ਦਿੱਤੀ। ਉਹ ਹਰ ਮਨ ਦੇ ਅੰਦਰ ਦੀਵੇ ਬਾਲਦੇ ਨੇ, ਹਰ ਹਿਰਦੇ ਦੇ ਵਿੱਚ ਗਿਆਨ ਦੀ ਜੋਤ ਜਗਾਉਣ ਦੇ ਲਈ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਸਭ ਮੈਂ ਜੋਤ। ਜੋਤ ਦਾ ਮਤਲਬ ਇਹ ਨਹੀਂ ਕੋਈ ਜੋਤ ਦੀਵਾ ਜਗਦਾ, ਅਸਲ ਵਿੱਚ ਗਿਆਨ ਨੂੰ ਹੀ ਉੱਥੇ ਜ਼ਿਕਰ ਕੀਤਾ ਵੀ ਗਿਆਨ ਪੈਦਾ ਕਰਨ ਦੀ, ਗਿਆਨ ਹੰਡਾਉਣ ਦੀ, ਗਿਆਨ ਦੇ ਮੁਤਾਬਕ ਵਿਵਹਾਰ ਕਰਨ ਦੀ ਪੋਟੈਂਸ਼ੀਅਲਿਟੀ ਹਰ ਸਰੀਰ ਦੇ ਅੰਦਰ ਹੈ। ਗੁਰੂ ਦੇ ਨਾਲ ਜੁੜੇਗਾ ਉਹ ਵਿਗਿਆਨਵਾਨ ਹੋ ਜਾਏਗਾ। ਇਸ ਕਰਕੇ ਜ਼ਿਕਰ ਕੀਤਾ ਗਿਆ ਹੈ ਔਰ ਸੱਚ ਜਦੋਂ ਤੱਕ ਅੱਜ ਵਰਲਡ ਦੀ ਵੀ ਸਮੱਸਿਆ ਜਿੰਨੀ ਵੀ ਹੈ ਇਹ ਵੀ ਹੈ ਵੀ ਐਜੂਕੇਸ਼ਨ ਸਾਰੇ ਲੋਕਾਂ ਕੋਲ ਪਹੁੰਚਣੀ ਚਾਹੀਦੀ, ਬਿਨਾਂ ਵਿਤਕਰੇ ਤੋਂ ਪਹੁੰਚਣੀ ਚਾਹੀਦੀ, ਤੇ ਵਿਕਸਿਤ ਦੇਸ਼ਾਂ ਦੇ ਵਿੱਚ ਬਿਲਕੁਲ ਫ੍ਰੀ ਐਜੂਕੇਸ਼ਨ ਦੇਣ ਦੇ ਲਈ ਸਰਕਾਰਾਂ ਵੱਡੇ ਪੱਧਰ ਤੇ ਆਪਣਾ ਬਜਟ ਜਿਹੜਾ ਪੇਸ਼ ਕਰਦੀਆਂ ਨੇ ਹਰ ਸਾਲ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ 10 ਗੁਰੂ ਸਾਹਿਬਾਨਾਂ ਨੇ ਜਿਹੜਾ ਐਜੂਕੇਸ਼ਨ ਦਾ ਸਿਸਟਮ ਜਿਹੜਾ ਅੱਜ ਤੋਂ ਵੀ ਜਿਹੜਾ ਵਿਕਸਿਤ ਜਿਹੜਾ ਪੈਦਾ ਕੀਤਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜਿਹੜੇ ਸਗਲ ਮਨੋਰਥ ਪੂਰਤੀ ਦੀ ਗੱਲ ਕੀਤੀ, ਇਸ ਤੋਂ ਅਗਲੀ ਗੱਲ ਉਹਨੇ ਰੱਬ ਕੋਲੋਂ ਮੰਗੀ ਹੈ ਜਿਹੜੀ ਤੀਸਰੀ ਗੱਲ, ਪਹਿਲੀ ਸਾਰੀ ਮਨੁੱਖਤਾ ਦਾ ਪਿਆਰ, ਦੂਸਰਾ ਮਾਫ ਕਰਨ ਦੀ ਭਾਵਨਾ ਤੇ ਲਗਾਤਾਰ ਨੇਕੀ ਕਰਨ ਦਾ ਜਿਹੜੀ ਸੁਰਤ ਹਿੰਮਤ, ਤੀਸਰਾ ਗਿਆਨ, ਤੇ ਚੌਥੀ ਉਹਨੇ ਰੱਬ ਕੋਲ ਮੰਗੀ ਹੈ ਵੇਅਰ ਐਵਰ ਦੇਰ ਇਜ਼ ਸੈਡਨੈਸ ਲੈਟ ਮੀ ਸੋ ਜਵਾਈ, ਜਿਸ ਹਿਰਦੇ 'ਚ ਉਦਾਸੀ ਮੈਂ ਉਸ ਹਿਰਦੇ ਨੂੰ ਖੁਸ਼ੀ ਦੇ ਨਾਲ ਭਰ ਦਿਆਂ, ਉਸ ਹਿਰਦੇ ਦੇ ਵਿੱਚ ਖੁਸ਼ੀ ਦਾ ਬੀਜ ਬੀਜ ਦਿਆਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਗਤ ਦਾ ਉਧਾਰ ਕਰਦਿਆਂ ਜਦੋਂ ਦਿਪਾਲਪੁਰ ਦੇ ਜੰਗਲਾਂ ਦੇ ਵਿੱਚ ਆਉਂਦੇ, ਮੱਧ ਪ੍ਰਦੇਸ਼ ਦੇ ਜੰਗਲਾਂ ਦੇ ਵਿੱਚ, ਤੇ ਉਸ ਸਮੇਂ ਗੁਰੂ ਸਾਹਿਬ ਜੀ ਨੇ ਦੂਰੋਂ ਰੋਣ ਦੀ ਆਵਾਜ਼ ਸੁਣੀ। ਭਾਈ ਮਰਦਾਨਾ ਜੀ ਨੂੰ ਲੈ ਕੇ ਹਜ਼ੂਰ ਜਦੋਂ ਗਏ, ਵੇਖਿਆ ਇੱਕ ਕੁਟੀਆ ਦੇ ਵਿੱਚ ਕੋੜ ਦਾ ਰੋਗੀ ਬੈਠਾ ਸੀ। ਗੁਰੂ ਸਾਹਿਬ ਨੇ ਜਦੋਂ ਅੰਦਰ ਜਾਣ ਦਾ ਯਤਨ ਕੀਤਾ ਤਾਂ ਦੂਰੋਂ ਕਿਹਾ ਵੀ ਬਾਬਾ ਮੇਰੇ ਕੋਲ ਨਾ ਆਇਓ, ਮੈਨੂੰ ਤਨ ਨੂੰ ਕੋੜ ਦਾ ਰੋਗ ਹੈ। ਪਰ ਗੁਰੂ ਸਾਹਿਬ ਜੀ ਕੋਲ ਗਏ ਤੇ ਉਹ ਬੰਦਾ ਫੁੱਟ ਫੁੱਟ ਕੇ ਰੋਕਿਆ ਜਦੋਂ ਉਹਦੇ ਨਾਲ 2-4 ਗੱਲਾਂ ਕੀਤੀਆਂ। ਕਹਿਣ ਲੱਗਾ ਮੈਂ ਜਿਸ ਪਰਿਵਾਰ ਲਈ ਦਿਨ ਰਾਤ ਕੰਮ ਕੀਤਾ ਸੀ, ਜਿਸ ਧੀਆਂ ਪੁੱਤਰਾਂ ਲਈ ਬੜਾ ਮੈਂ ਸਫ਼ਰ ਜ਼ਾਲਿਆ ਸੀ, ਅੱਜ ਮੇਰੇ ਤਨ ਕਿਉਂਕਿ ਉਹਨਾਂ ਦਿਨਾਂ 'ਚ ਜਦੋਂ ਕੋੜ ਦਾ ਰੋਗ ਹੁੰਦਾ ਸੀ ਨਾ, ਤੈਨੂੰ ਛੂਤ ਦੀ ਬਿਮਾਰੀ ਵੀ ਸਾਰੇ ਪਰਿਵਾਰ ਨੂੰ ਫੈਲ ਸਕਦਾ ਤੇ ਘਰ ਵਾਲੇ ਵੀ ਘਰ ਨਹੀਂ ਸੀ ਰੱਖਦੇ। ਤੇ ਕਹਿਣ ਲੱਗੇ ਇੱਥੇ ਮੇਰੀ ਜਾਨਵਰਾਂ ਨਾਲੋਂ ਵੀ ਬਦਤਰ ਹਾਲ, ਤੇ ਕੋਈ ਮੇਰੇ ਨੇੜੇ ਆਉਣ ਵਾਸਤੇ ਤਿਆਰ ਨਹੀਂ, ਤੇ ਤੁਸੀਂ 2 ਰੱਬ ਦੇ ਬਖਸ਼ੇ ਹੋਏ ਜਿਹੜੇ ਮੇਰੇ ਕੋਲ ਬੈਠੇ ਹੋ ਮੇਰੀ ਗੱਲ ਸੁਣਨ ਦਾ ਜਿਨ੍ਹਾਂ ਨੇ ਯਤਨ ਕੀਤਾ। ਤੇ ਅਸਲ ਵਿੱਚ ਇੱਕ ਤਾਂ ਤਨ ਦੇ ਉੱਤੇ ਕੋਲ ਦਾ ਰੋਗ ਐਸਾ ਵੀ ਜਖਮਾਂ ਦੇ ਵਿੱਚੋਂ ਖੂਨ ਸਿੰਮਦਾ, ਮੱਖੀਆਂ ਟਿਕਣ ਨਹੀਂ ਦਿੰਦੀ, ਜੇ ਕੱਪੜਾ ਲਈਏ ਤੇ ਕੱਪੜਾ ਚਿਪਕ ਕੇ ਹੋਰ ਦੁੱਖ ਦਿੰਦਾ, ਤੇ ਜਿੱਥੇ ਤਨ ਨੂੰ ਬਹੁਤ ਜ਼ਿਆਦਾ ਦੁੱਖ ਹੈ ਉੱਥੇ ਅਸਲ ਵਿੱਚ ਮੈਨੂੰ ਇਕੱਲੇਪਨ ਦਾ ਵੀ ਦੁੱਖ ਸ਼ਿਕਾਰ ਹੋ ਗਿਆ ਵਾ, ਇੱਥੇ ਕੋਈ ਬੰਦਾ ਮੇਰੇ ਨਾਲ ਕਈ ਦਿਨਾਂ ਤੋਂ ਗੱਲ ਨਹੀਂ ਕਰ ਰਿਹਾ, ਤੇ ਮੇਰੇ ਨਾਲ ਮਨੁੱਖਤਾ ਵੱਲੋਂ ਨਫ਼ਰਤ ਦੂਰੋਂ ਰੋਟੀਆਂ ਸੁੱਟ ਜਾਂਦੇ ਨੇ ਜਿਵੇਂ ਕੁੱਤੇ ਦੇ ਅੱਗੇ ਸੁੱਟੀਆਂ ਜਾਂਦੀਆਂ ਨੇ। ਗੁਰੂ ਨਾਨਕ ਸਾਹਿਬ ਉਸ ਕੋੜੀ ਦੀ ਕੁਟੀਆ ਦੇ ਵਿੱਚ ਇਤਿਹਾਸ ਕਰਕੇ ਕਹਿੰਦੇ ਨੇ ਜ਼ਿੰਦਗੀ ਦੇ 2.5 ਮਹੀਨੇ ਰਹੇ, ਲਗਾਤਾਰ ਉਹਦਾ ਇਲਾਜ ਕੀਤਾ। ਜਦੋਂ ਆਏ ਤੇ ਕੁਝ ਰੁਪਈਏ ਦੇ ਕੇ ਉੱਥੋਂ ਉਸ ਸਮੇਂ ਜੋ ਗੁਰੂ ਸਾਹਿਬ ਕੋਲ ਮਾਇਆ ਸੀ, ਉਹਨੂੰ ਇੱਕ ਕਿਹਾ ਕਿ ਤੁਸੀਂ ਕਾਰੋਬਾਰ ਆਪਣਾ ਸ਼ੁਰੂ ਕਰੋ ਰਹਿਣ ਦੇ ਲਈ ਜੀਵਨ ਦੇ ਲਈ, ਤੇ ਲਗਾਤਾਰ ਗੁਰਬਾਣੀ ਦਾ ਗਿਆਨ ਦਿੱਤਾ। ਫਿਰ ਜਦੋਂ ਗੁਰੂ ਸਾਹਿਬ ਉਹਦੀ ਕੁਟੀਆ 'ਚ ਪ੍ਰਵੇਸ਼ ਕੀਤੇ ਸੀ, ਉਹਦੇ ਕੋਲ ਕੀ ਸੀ? ਰੋਗ ਸੀ, ਬਿਮਾਰੀ ਸੀ। ਜਦੋਂ ਗੁਰੂ ਸਾਹਿਬ ਆਏ ਤੇ ਤੰਦਰੁਸਤੀ ਦੇ ਕੇ ਗਏ, ਤੇ ਇਸੇ ਤਰ੍ਹਾਂ ਉਹਦੇ ਕੋਲ ਐਜੂਕੇਸ਼ਨ ਨਹੀਂ ਸੀ, ਅਨਪੜ੍ਹਤਾ ਸੀ, ਤੇ ਗੁਰੂ ਸਾਹਿਬ ਨੇ ਗਿਆਨ ਦਿੱਤਾ। ਤੀਸਰਾ, ਆਰਥਿਕ ਪੱਖ ਚੁੱਕਣ ਲਈ ਉਹਦੇ ਕੋਲ ਕੰਗਾਲੀ ਸੀ, ਗਰੀਬੀ ਸੀ,
ਲੋਕਾਂ ਤੇ ਡਿਪੈਂਡ ਸੀ। ਗੁਰੂ ਸਾਹਿਬ ਨੇ ਆਪਣੇ ਪੱਲਿਓਂ ਮਾਇਆ ਦੇ ਕੇ ਕਿਰਤ ਕਰਨ ਵਾਸਤੇ ਪ੍ਰੇਰਣਾ ਕੀਤੀ। ਇਹਦਾ ਮਤਲਬ ਇਹ ਇਹਨਾਂ ਢੰਗਾਂ ਦੇ ਰਾਹੀਂ ਅੱਜ ਵੀ ਸਮਾਜ ਦੇ ਵਿੱਚ ਜਿਹੜੀ ਉਦਾਸੀ ਹੈ, ਭਾਵੇਂ ਬੇਰੁਜ਼ਗਾਰੀ ਦੀ ਬੜੀ ਸਮੱਸਿਆ ਹੈ, ਅਸਲ ਵਿੱਚ ਆਨੰਦ ਵਾਲਾ ਸਮਾਜ ਉਹ ਹੋਏਗਾ ਜਿਹੜਾ ਇਹ ਪ੍ਰੋਬਲਮ ਹੱਲ ਕਰ ਲਏਗਾ। ਸਗਲ ਮਨੋਰਥ ਪੂਰੇ, ਆਨੰਦ ਦੇ ਵਿੱਚ ਇਹ ਵੀ ਆਉਂਦਾ। ਅਸਲ ਵਿੱਚ ਸਿੱਖ ਦਾ ਆਨੰਦ ਇਸ ਕਿਸਮ ਦਾ ਨਹੀਂ ਕਿ ਉਹ ਚਾਰ ਪ੍ਰਸ਼ਾਦੇ ਛੱਕ ਕੇ ਸੁੱਤਾ ਹੋਵੇ ਤੇ ਲੋਕ ਜਿਵੇਂ ਮਰਜ਼ੀ ਜੀਣ, ਉਹਨੂੰ ਕੋਈ ਪਰਵਾਹ ਨਾ ਹੋਵੇ। ਉਹ ਬੰਦਾ ਆਨੰਦ ਚ ਨਹੀਂ ਰਹਿ ਜਿਹੜਾ ਇਸ ਤਰ੍ਹਾਂ ਦਾ ਸੈਲਫਿਸ਼ ਕਿਸਮ ਦਾ ਬੰਦਾ ਹੈ। ਪਹਿਲੀ ਗੱਲ ਤੇ ਉਹ ਧਾਰਮਿਕ ਹੋ ਹੀ ਨਹੀਂ ਸਕਦਾ। ਜੇ ਸਗਲ ਮਨੋਰਥ ਪੂਰੇ ਕਰਨੇ ਨੇ ਤੇ ਗੁਰੂ ਸਾਹਿਬਾਨਾਂ ਨੇ ਇਹਦੇ ਲਈ ਵਰਗ ਕੀਤਾ ਨਵੇਂ ਸ਼ਹਿਰ। ਹਰ ਗੁਰੂ ਸਾਹਿਬ ਨੇ, ਧੰਨ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਵਸਾਇਆ ਤੇ ਫਿਰ ਵਸਾਇਆ ਫੇਰੂ ਹਨ ਸਤਿਗੁਰ ਕੰਡੂਰ। ਧੰਨ ਗੁਰੂ ਅੰਗਦ ਸਾਹਿਬ ਨੇ ਵੀ ਸ਼ਹਿਰ ਵਸਾਇਆ। ਧੰਨ ਗੁਰੂ ਅਮਰਦਾਸ ਜੀ ਨੇ, ਧੰਨ ਗੁਰੂ ਰਾਮਦਾਸ ਜੀ ਨੇ ਲੋਕਾਂ ਦੇ ਆਰਥਿਕ ਢਾਂਚੇ ਨੂੰ ਉੱਚਾ ਚੁੱਕਣ ਦੇ ਲਈ ਇਹ ਜਿਹੜਾ ਗੁਰੂ ਸਾਹਿਬ ਨੇ ਬੇਰੁਜ਼ਗਾਰੀ ਦੀ ਸਮੱਸਿਆ ਹੱਲ ਕੀਤੀ, ਕਿਉਂਕਿ ਜਿੱਥੇ ਬੇਰੁਜ਼ਗਾਰੀ ਹੋਵੇ ਉੱਥੇ ਉਦਾਸੀ ਹੋਏਗੀ। ਇਸ ਕਰਕੇ ਉਦਾਸੀ ਨੂੰ ਦੂਰ ਕਰਨ ਦੇ ਅਨੇਕਾਂ ਢੰਗ ਤਰੀਕੇ ਨੇ ਜਿਹੜੇ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਦੇ ਅੰਦਰ ਅਪਣਾਏ। ਤੇ ਇਸ ਤੋਂ ਅਗਲੀ ਗੱਲ ਉਹਨੇ ਮੰਗੀ ਹੈ, ਉਹ ਕਹਿੰਦੇ ਵੇਅਰ ਐਵਰ ਦੇਰ ਇਜ਼ ਡਾਊਟ ਲੈਟ ਮੀ ਸੋ ਫੇਥ। ਜਿਸ ਹਿਰਦੇ ਦੇ ਵਿੱਚ ਡਾਊਟ ਹੈ, ਬੜੇ ਥਾਵਾਂ ਤੇ ਸਾਨੂੰ ਡਾਊਟ ਹੁੰਦਾ ਸਾਡੀ ਜ਼ਿੰਦਗੀ 'ਚ, ਤੇ ਜਿੱਥੇ ਸ਼ੱਕ ਹੋਵੇ ਉੱਥੇ ਖੁਸ਼ੀ ਨਹੀਂ ਲੈ ਸਕਦੀ। ਤੇ ਅੱਜ ਹਿੰਦੁਸਤਾਨ ਦੇ ਵਿੱਚ ਜਾਂ ਜਿਸ ਸੰਸਾਰ 'ਚ ਅਸੀਂ ਜੀ ਰਹੇ ਕਹਿ ਲਈਏ, ਮਾਂ ਪਿਓ ਨੂੰ ਪੁੱਤਰਾਂ ਦੇ ਉੱਤੇ ਧੀਆਂ ਪੁੱਤਰਾਂ 'ਤੇ ਪੂਰਾ ਯਕੀਨ ਨਹੀਂ ਹੁੰਦਾ ਵੀ ਇਹ ਸਾਡੇ ਹੱਕ 'ਚ ਨੇ ਜਾਂ ਵਿਰੋਧ ਨੇ, ਪਤਾ ਨਹੀਂ ਲੱਗਦਾ। ਪਤੀ ਪਤਨੀ ਦੇ ਵਿੱਚ ਸ਼ੱਕ ਆ ਜਾਏ ਜ਼ਿੰਦਗੀ ਦੁਖੀ ਰਹੇਗੀ ਤੇ ਦੁਖੀ ਇਸ ਤਰ੍ਹਾਂ ਜ਼ਿੰਦਗੀ ਬੜੇ ਲੋਕ ਸਫ਼ਰ ਆਪਣੀ ਜ਼ਿੰਦਗੀ ਦੇ ਵਿੱਚ ਕਰ ਰਹੇ ਨੇ। ਇਸੇ ਤਰ੍ਹਾਂ ਨੌਕਰ ਮਾਲਕ ਦੇ ਵਿਵਹਾਰ ਦੇ ਵਿੱਚ, ਜਿੱਥੇ ਮਜ਼ਦੂਰ ਕੰਮ ਕਰਨ ਉਹਨਾਂ ਦਾ ਹੱਕ ਲੁੱਟਿਆ ਜਾਏ ਉੱਥੇ ਖੁਸ਼ੀ ਨਹੀਂ ਆ ਸਕਦੀ। ਜਿਹੜਾ ਲੁੱਟ ਰਿਹਾ ਹੋਵੇ ਉਹਦੀ ਜ਼ਿੰਦਗੀ ਵੀ ਖੁਸ਼ੀ ਲੱਗੇਗਾ ਤੇ ਜ਼ਰੂਰ ਵੀ ਮੇਰੀ ਜ਼ਿੰਦਗੀ ਖੁਸ਼ ਹੈ, ਪਰ ਅਸਲ ਵਿੱਚ ਸਦੀਵੀ ਖੁਸ਼ੀ ਉਸ ਸਮਾਜ 'ਚ ਨਹੀਂ ਆਏਗੀ ਜਿੱਥੇ ਲੋਕਾਂ ਦਾ ਹੱਕ ਮਾਰਿਆ ਜਾਂਦਾ ਹੋਵੇ, ਜਿੱਥੇ ਡਾਕਟਰ ਬੇਈਮਾਨ ਹੋਣ, ਜਿੱਥੇ ਜੁਡੀਸ਼ਰੀ ਬੇਈਮਾਨ ਹੋਵੇ, ਜਿੱਥੇ ਵਕੀਲ ਬੇਈਮਾਨ ਹੋਣ। ਇਸ ਕਰਕੇ ਹਰ ਥਾਂ 'ਤੇ ਵਿਸ਼ਵਾਸ ਪੈਦਾ ਕਰਨ ਲਈ ਗੁਰੂ ਸਾਹਿਬ ਨੇ ਧਰਮੀ ਬੰਦੇ ਦੀ ਡਿਊਟੀ ਲਾਈ ਵੀ ਪਹਿਲਾਂ ਤੇ ਆਪ ਇੰਨਾ ਸੱਚਾ ਸੁੱਚਾ ਹੋਵੇ ਕਿ ਲੋਕ ਉਹਦੇ 'ਤੇ ਬਲੀਵ ਕਰ ਸਕਣ, ਉਹ ਸਿਸਟਮ ਇਹੋ ਜਿਹਾ ਦੇ ਵੀ ਉਸ ਸਿਸਟਮ ਦੇ ਉੱਤੇ ਬਲੀਵ ਕੀਤਾ ਜਾ ਸਕੇ, ਤੇ ਫਿਰ ਸਾਰੇ ਸਮਾਜ ਦੇ ਅੰਦਰ ਬੰਦਾ ਇੱਕ ਦੂਜੇ ਦੇ ਉੱਤੇ ਯਕੀਨ ਕਰੇ ਤੇ ਆਪਣੇ ਵਿਵਹਾਰ ਨੂੰ ਇੰਨਾ ਕਾਬਿਲ ਪਵਿੱਤਰ ਰੱਖੇ ਕਿ ਅਸਲ ਵਿੱਚ ਉਹ ਸਗਲ ਮਨੋਰਥ ਪੂਰੇ ਕਰਨ ਦੇ ਲਈ ਆਪਣਾ ਯੋਗਦਾਨ ਪਾਏ। ਇਸ ਲਈ ਗੁਰੂ ਸਾਹਿਬ ਜੀ ਨੇ ਬਾਣੀ ਦੇ ਅੰਦਰ ਜਿਹੜਾ ਅੱਜ ਜ਼ਿਕਰ ਕੀਤਾ ਨਾ, ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ। ਫਿਰ ਅਗਲੀ ਗੱਲ ਉਹਨੇ ਮੰਗੀ, ਕਹਿਣ ਲੱਗੀ ਵੇਅਰ ਐਵਰ ਦੇਰ ਇਜ਼ ਡਿਸਪੇਅਰ ਲੈਟ ਮੀ ਸੋ ਹੋਪ। ਜਿਸ ਹਿਰਦੇ 'ਚ ਬਿਲਕੁਲ ਨਿਰਾਸ਼ਾ, ਜਿੱਥੇ ਬੰਦਾ ਕਹਿੰਦਾ ਵੇਖੋ ਜੀ, ਕਈ ਵਾਰੀ ਨਾ ਧਾਰਮਿਕ ਤੌਰ 'ਤੇ ਵੀ ਬੰਦਾ ਕਹਿੰਦਾ ਜੀ ਮੈਂ ਤਾਂ ਇੰਨੇ ਗੁਨਾਹ ਕਰ ਚੁੱਕਾ, ਹੁਣ ਤੇ ਰੱਬ ਵੀ ਮੈਨੂੰ ਆਪਣੇ ਘਰ ਦੇ ਵਿੱਚ ਕਬੂਲ ਨਹੀਂ ਕਰੇਗਾ। ਤੇ ਭਗਤ ਰਵਿਦਾਸ ਜੀ ਨੇ ਇੱਕ ਸ਼ਬਦ ਵਰਤਿਆ ਰੱਬ ਦੇ ਲਈ, ਉਹ ਕਹਿੰਦੇ ਨੇ ਜੋ ਪੈ ਹਮਨਾ ਪਾਪ ਕਰੰਤਾ ਅਹ ਅਨੰਤਾ। ਹੇ ਬੇਅੰਤ ਅਕਾਲ ਪੁਰਖ ਵਾਹਿਗੁਰੂ, ਜੇ ਮੈਂ ਕਿਧਰੇ ਜ਼ਿੰਦਗੀ ਦੇ ਵਿੱਚ ਕੋਈ ਪਾਪ ਗੁਨਾਹ ਨਾ ਕਰਦਾ, ਪਤਿਤ ਪਾਵਨ ਨਾਮ ਕੈਸੇ ਹੁੰਦਾ, ਤੇ ਤੇਰਾ ਵੀ ਨਾਮ ਪਤਿਤ ਪਾਵਨ ਨਹੀਂ ਸੀ ਹੋਣਾ। ਤੈਨੂੰ ਵੀ ਪਤਿਤਾ ਨੂੰ ਪਵਿੱਤਰ ਕਰਨ ਵਾਲਾ ਤਾਂ ਕਹਿੰਦੇ ਨੇ ਕਿਉਂਕਿ ਮੈਂ ਗੁਨਾਹ ਕੀਤੇ ਤੇ ਤੂੰ ਬਖਸ਼ਣ ਵਾਲਾ ਸੀ। ਇਸ ਕਰਕੇ ਇੱਕ ਵਿਦਵਾਨ ਨੇ ਰੱਬ ਦੇ ਪ੍ਰੇਮ ਦੇ ਵਿੱਚ ਇਸ ਤਰ੍ਹਾਂ ਵੀ ਜ਼ਿਕਰ ਕੀਤਾ, ਕਿਉਂਕਿ ਕਈ ਵਾਰੀ ਧਾਰਮਿਕ ਬੰਦਿਆਂ ਵੱਲੋਂ ਵੀ ਕਿਹਾ ਜਾਂਦਾ ਵੀ ਫਲਾਣਾ ਬੰਦਾ ਤੇ ਬੜਾ ਗਿਆ ਗੁਜ਼ਰਿਆ, ਪਾਪੀ ਹੈ, ਤੇ ਦੂਜੇ ਨਾਲ ਖੇਡ ਕਰਨ ਲੱਗ ਪੈਂਦੇ ਨੇ। ਇਹੋ ਜਿਹੇ ਬੜੇ ਨੇ ਲੋਕ ਜਿਹੜੇ ਥੋੜ੍ਹਾ ਜਿਹਾ ਕਈ ਵਾਰੀ ਧਾਰਮਿਕ ਲਿਬਾਸ ਪਾਲਣ ਜਾਂ ਕੁਝ ਹੋਰ ਹੋਵੇ, ਦੂਜਿਆਂ ਨੂੰ ਪਾਪੀ ਸਮਝ ਕੇ ਆਪਣੇ ਆਪ ਨੂੰ ਸ੍ਰੇਸ਼ਟ ਸਮਝਣਾ ਸ਼ੁਰੂ ਕਰ ਦਿੰਦੇ ਨੇ। ਤੇ ਉਹ ਵਿਦਵਾਨ ਨੇ ਜ਼ਿਕਰ ਕੀਤਾ ਹੈ, ਉਹ ਕਹਿੰਦਾ ਖੁਦਾ ਪੁੱਛੇਗਾ ਰੋਜ਼ੇ ਮਹਿਸ਼ਰ ਪਾਪ ਵਾਲਮ ਸਿੰਘ, ਜਿਹਦਾ ਮਤਲਬ ਹੈ ਜਿਹੜਾ ਬੰਦਾ ਕਹਿੰਦਾ ਨਾ ਮੈਂ ਕਦੀ ਗੁਨਾਹ ਨਹੀਂ ਕੀਤਾ, ਮੇਰਾ ਤੇ ਬਿਲਕੁਲ ਮਨ ਸਾਫ ਹੋ। ਵੈਸੇ ਇਸ ਤਰ੍ਹਾਂ ਸੰਭਵ ਨਹੀਂ ਜੇ ਬੰਦੇ ਨੇ ਕਿਧਰੇ ਗੁਨਾਹ ਨਾ ਕੀਤਾ ਹੋ, ਪਰ ਉਹ ਵਿਦਵਾਨ ਦਾ ਸਮਝਾਉਣ ਦਾ ਤੇ ਰੱਬ ਦੇ ਪ੍ਰੇਮ ਦਾ ਇੱਕ ਢੰਗ ਹੈ
ਕਹਿੰਦਾ ਖੁਦਾ ਪੁੱਛੇਗਾ ਰੋਜ਼ ਦੇ ਮਹਿਸ਼ਰ ਪਾਕ ਵਾਲੋਂ ਸੇ ਕਿ ਕਮਬਖਤੋ ਤੂਨੇ ਗੁਨਾਹ ਕਿਉਂ ਨਹੀਂ ਕੀਏ ਕਿਆ ਮੈਂ ਰਹੀਮ ਨਾ ਤਾ ਵੀ ਕੀ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਸੀ ਵੀ ਮੈਂ ਤੁਹਾਨੂੰ ਮਾਫ਼ ਕਰ ਦੇਣਾ ਤੇ ਅਸਲ ਵਿੱਚ ਉਹਨੇ ਰੱਬ ਦੇ ਪ੍ਰੇਮ ਚ ਇਸ ਤਰ੍ਹਾਂ ਹੀ ਬਿਲਕੁਲ ਸੇਮ ਸ਼ਬਦ ਜੋ ਭੈ ਹਮ ਨਾ ਪਾਪ ਕਰਨ ਤਾ ਆਹੈ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਦਾ ਕਿ ਰੱਬਾ ਤੈਨੂੰ ਵੀ ਕਿਸੇ ਨੇ ਪਤਿਤ ਪਾਵਨ ਨਹੀਂ ਸੀ ਕਹਿਣਾ ਜੇ ਅਸੀਂ ਗੁਨਾਹ ਨਾ ਕਰਦੇ ਤੇ ਉਹ ਅਸਲ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇ ਦਰਵਾਜ਼ੇ ਵੱਡੇ ਤੋਂ ਵੱਡੇ ਪਾਪੀ ਲਈ ਵੀ ਬੰਦ ਨਹੀਂ ਹੁੰਦੇ ਕਹਿਣ ਦਾ ਮਤਲਬ ਅੱਜ ਅਸੀਂ ਚੰਗੇ ਕੰਮਾਂ ਵੱਲ ਜਿਹੜਾ ਲਗਾਤਾਰ ਅਗਰਸਰ ਹੋਈਏ ਤੇ ਰੱਬ ਦੀਆਂ ਰਹਿਮਤਾਂ ਦੇ ਦਰਵਾਜ਼ੇ ਜਿਹੜੇ ਖੁੱਲਣੇ ਸ਼ੁਰੂ ਹੋ ਜਾਂਦੇ ਨੇ ਰੱਬ ਕਦੇ ਕਿਸੇ ਨੂੰ ਨਿਰਾਸ਼ ਨਹੀਂ ਕਰਦਾ ਤੇ ਧਾਰਮਿਕ ਬੰਦਾ ਧਾਰਮਿਕ ਸਮਾਜ ਵੀ ਉਹ ਹੈ ਜਿੱਥੇ ਬਿਲਕੁਲ ਜੀਵਨ ਤੋਂ ਡਿੱਗਿਆ ਹੋਇਆ ਨੂੰ ਫਿਰ ਮੁੜ ਕੇ ਜ਼ਿੰਦਗੀ ਜਿਉਣ ਦਾ ਉਹਨਾਂ ਦੇ ਕੋਲ ਢੰਗ ਤਰੀਕਾ ਉਹਨਾਂ ਨੂੰ ਦਿੱਤਾ ਜਾਏ ਇਸ ਕਰਕੇ ਗੁਰੂ ਸਾਹਿਬ ਜੀ ਨੇ ਅੱਜ ਦੇ ਸ਼ਬਦ ਦੇ ਅੰਦਰ ਵੇਖੋ ਇਹ ਆਪਾਂ ਥੋੜਾ ਜਿਹਾ ਵਾਚਿਆ ਤੇ ਬਾਬਾ ਰਵਿਦਾਸ ਜੀ ਦੇ ਸ਼ਬਦ ਨਾਲ ਜਦੋਂ ਸਾਰੇ ਮਨੋਰਥ ਪੂਰੇ ਹੋ ਜਾਣ ਸਪੋਜ਼ ਕਰੋ ਇਹੋ ਜਿਹਾ ਸੰਸਾਰ ਹੋਵੇ ਜਿੱਥੇ ਕੋਈ ਬੰਦਾ ਨਫ਼ਰਤ ਨਾ ਕਰੇ ਤੇ ਸਾਰੀ ਦੁਨੀਆ ਆਪਸ ਵਿੱਚ ਪ੍ਰੇਮ ਦੇ ਵਿੱਚ ਰਹਿ ਤੇ ਮਨੁੱਖ ਇੱਕੋ ਹੀ ਭਾਈਚਾਰਾ ਹੋਵੇ ਜਿੱਥੇ ਮਰਜ਼ੀ ਬੰਦਾ ਆ ਜਾ ਸਕੇ ਇੱਥੋਂ ਤੱਕ ਵੀ ਮੈਰਿਜ ਆਦਿ ਕਰ ਸਕੇ ਸਾਰਾ ਵਰਲਡ ਇੱਕ ਰੱਬ ਦੇ ਧੀਆਂ ਪੁੱਤਰ ਹੋਣ ਦਾ ਅਹਿਸਾਸ ਦੇ ਵਿੱਚ ਜੀਏ ਦੁਨੀਆ ਦੇ ਅੰਦਰ ਸਾਰੇ ਬੰਦਿਆਂ ਦੇ ਜ਼ੁਬਾਨ ਤੇ ਨਿਮਰਤਾ ਹੋਵੇ ਤੇ ਜੇ ਕੋਈ ਗੁਨਾਹ ਛੋਟਾ ਮੋਟਾ ਕਿਸੇ ਕੋਲ ਹੁੰਦਾ ਹੈ ਉਹਨਾਂ ਚ ਮਾਫ਼ ਕਰਨ ਦੀ ਭਾਵਨਾ ਹੋਵੇ ਇਹੋ ਜਿਹਾ ਸਮਾਜ ਸਿਰਜਿਆ ਜਾਏ ਫਿਰ ਦੁਨੀਆ ਦੇ ਅੰਦਰ ਕੋਈ ਬੰਦਾ ਜਿਹੜਾ ਅੰਧ ਵਿਸ਼ਵਾਸੀ ਜਾਂ ਅਗਿਆਨੀ ਨਾ ਹੋਵੇ ਜੇ ਦੁਨੀਆ ਦੇ ਅੰਦਰ ਕੋਈ ਬੰਦਾ ਐਸਾ ਨਾ ਹੋਵੇ ਜਿਹਦੇ ਉੱਤੇ ਡਾਊਟ ਕੀਤਾ ਜਾ ਸਕੇ ਫਿਰ ਜੇ ਇਸ ਤਰ੍ਹਾਂ ਦੀਆਂ ਖੂਬੀਆਂ ਵਾਲਾ ਸਮਾਜ ਤਿਆਰ ਹੋ ਜਾਏ ਨਾ ਉੱਥੇ ਸਗਲ ਮਨੋਰਥ ਪੂਰੇ ਹੋ ਜਾਂਦੇ ਬੇਗਾਹ ਪੂਰਾ ਸ਼ਹਿਰ ਕੋ ਨਾਮ ਹੋ ਜਾਂਦਾ ਹੈ ਉਸ ਸਮਾਜ ਦੇ ਅੰਦਰ ਉਸ ਰਾਜਨੀਤੀ ਦੇ ਅੰਦਰ ਜਿੱਥੇ ਤਖ਼ਤ ਬਹਿ ਤਖ਼ਤ ਕੀ ਲਾਇਕ ਹਰ ਬੰਦਾ ਕੁਰਸੀ ਤੇ ਉਹ ਬਹਿ ਜਿਹਦੇ ਕੋਲ ਲਿਆਕਤ ਹੋਵੇ ਤੇ ਲਿਆਕਤ ਨਾਲ ਮਨੁੱਖਤਾ ਦਾ ਫਾਇਦਾ ਕਰਦਾ ਹੋਵੇ ਤੇ ਜਿੱਥੇ ਹਰ ਨਿਰਾਸ਼ ਬੰਦਾ ਦੂਸਰੇ ਨਿਰਾਸ਼ ਬੰਦੇ ਨੂੰ ਜਦੋਂ ਦੂਜੇ ਬੰਦੇ ਨੂੰ ਮਿਲੇ ਉਸ ਧਾਰਮਿਕ ਬੰਦੇ ਦੇ ਅੰਦਰ ਇਹ ਸਮਰੱਥਾ ਹੋਵੇ ਕਿ ਉਹਦੀ ਨਿਰਾਸ਼ਾ ਸਦਾ ਲਈ ਦੂਰ ਕਰਨੀ ਇਹੋ ਜਿਹਾ ਸਮਾਜ ਸਿਰਜਣਾ ਗੁਰੂ ਸਾਹਿਬ ਜੀ ਅੱਜ ਦੇ ਸ਼ਬਦ ਦੇ ਵਿੱਚ ਕਹਿ ਰਹੇ ਨੇ ਵੀ ਜਿਸ ਬੰਦੇ ਦੇ ਵਿੱਚ ਇੰਨੀਆਂ ਖੂਬੀਆਂ ਹੋਣ ਨਾ ਮਨੁੱਖਤਾ ਨੂੰ ਪਿਆਰ ਕਰਨ ਵਾਲੀਆਂ ਗਿਆਨ ਦੇਣ ਵਾਲੀਆਂ ਗੁਨਾਹ ਮਾਫ਼ ਕਰਨ ਵਾਲੀਆਂ ਜਿਹਦੇ ਉੱਤੇ ਯਕੀਨ ਕੀਤਾ ਜਾ ਸਕੇ ਜਿਹੜਾ ਬੰਦਾ ਨਿਰਾਸ਼ਿਆਂ ਦੇ ਵਿੱਚ ਆਸ਼ਾ ਪੈਦਾ ਕਰਕੇ ਉਹਨਾਂ ਨੂੰ ਆਪਟੀਮਿਸਟਿਕ ਕਰ ਸਕੇ ਉਹਨਾਂ ਦੀ ਪੈਸੀਮਿਸਟਿਕ ਸੋਚ ਖਤਮ ਕਰ ਸਕੇ ਉੱਥੇ ਆਨੰਦ ਪੈਦਾ ਹੁੰਦਾ ਕਿਉਂਕਿ ਅਸਲ ਵਿੱਚ ਧਰਮ ਦਾ ਨੇ ਇਹ ਲਾਰਾ ਨਹੀਂ ਲਾਇਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਤੁਹਾਨੂੰ ਇਹ ਕਿਧਰੇ ਨਹੀਂ ਕਿਹਾ ਗਿਆ ਵੀ ਤੁਸੀਂ ਅੰਮ੍ਰਿਤ ਛਕ ਲਓ ਬਾਣੀ ਪੜ੍ਹੋ ਤੇ ਜ਼ਿੰਦਗੀ 'ਚ ਤੁਹਾਡੇ ਦੁੱਖ ਨਹੀਂ ਆਏਗਾ ਆਮ ਬੰਦੇ ਦੀ ਜ਼ਿੰਦਗੀ 'ਚ ਦੁੱਖ ਆਉਂਦੇ ਨੇ ਪਰ ਕਈ ਵਾਰੀ ਚੰਗੇ ਰਾਹ ਤੇ ਚੱਲਦਿਆਂ ਹੋਇਆਂ ਨਾ ਮਾੜੇ ਕੰਮਾਂ ਦੇ ਕਰਨ ਦੀ ਮਾੜੀ ਸਜ਼ਾ ਮਿਲਦੀ ਬੰਦੇ ਨੂੰ ਦੁੱਖ ਮਿਲਦਾ ਹੈ ਉਸ ਤੋਂ ਵੀ ਵੱਧ ਕੀਮਤ ਅਦਾ ਕਰਨੀ ਪੈਂਦੀ ਚੰਗੇ ਕੰਮਾਂ ਦੀ ਤੁਸੀਂ ਵੇਖੋ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਦੇਗ ਚੋਂ ਪਾਲਿਆ ਗਿਆ ਉਸ ਸਮੇਂ ਸਾਰੀ ਹਿਸਟਰੀ ਪਰ ਉਹ ਕਈ ਚੋਰ ਵੀ ਹੋਣਗੇ ਲੁਟੇਰੇ ਵੀ ਹੋਣਗੇ ਹੋਰ ਸਜ਼ਾਵਾਂ ਦਿੱਤੀਆਂ ਹੋਣਗੀਆਂ ਲੋਕਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਨਹੀਂ ਦਿੱਤੀ ਇਹਦਾ ਮਤਲਬ ਧਰਮੀ ਬੰਦਿਆਂ ਨੂੰ ਮਾੜੇ ਕੰਮਾਂ ਦੀ ਲੋਕਾਂ ਨੂੰ ਮਾੜੀ ਸਜ਼ਾ ਮਿਲਦੀ ਹੈ ਪਰ ਧਰਮੀ ਬੰਦਿਆਂ ਨੂੰ ਉਸ ਤੋਂ ਵੀ ਚੰਗੇ ਕੰਮਾਂ ਦੀ ਵੱਧ ਕੀਮਤ ਅਦਾ ਕਰਨੀ ਪੈਂਦੀ ਚੰਗੇ ਕੰਮ ਕਰਦਿਆਂ ਹੋਇਆਂ ਵੀ ਮਨੁੱਖਤਾ ਦੇ ਉੱਤੇ ਪਰਉਪਕਾਰ ਕਰਦਿਆਂ ਇਸ ਕਰਕੇ ਧਰਮੀ ਬੰਦਿਆਂ ਦੀ ਜ਼ਿੰਦਗੀ 'ਚ ਆਮ ਬੰਦੇ ਨਾਲ ਮਹਾਤਮਾ ਬੁੱਧ ਨੇ ਕਿਹਾ ਸੀ ਵੀ ਜਿਹਦੇ 'ਤੇ ਕੁਦਰਤ ਬਹੁਤ ਜ਼ਿਆਦਾ ਦਿਆਲ ਹੋਵੇ ਨਾ ਉਹਨੂੰ ਕੀ ਮਿਲਦਾ ਮਹਾਤਮਾ ਬੁੱਧ ਜੀ ਨੂੰ ਪੁੱਛਿਆ ਉਹ ਕਹਿਣ ਲੱਗੇ ਉਹਨੇ ਕਿਉਂਕਿ ਸਾਰੇ ਸੰਸਾਰ ਦੇ ਦੁੱਖ ਵੰਡਾਣੇ ਹੁੰਦੇ ਨੇ ਇਸ ਕਰਕੇ ਉਹਦੀ ਜ਼ਿੰਦਗੀ 'ਚ ਆਮ ਬੰਦੇ ਨਾਲ ਦੁੱਖ ਵੱਧ ਆਉਂਦੇ ਨੇ ਤੇ ਕਹਿਣ ਲੱਗੇ ਜੀ ਇਹਦੇ ਕੀ ਕੁਦਰਤ ਦਾ ਇਨਸਾਫ਼ ਹੈ ਕਹਿਣ ਲੱਗੇ ਇਨਸਾਫ਼ ਇਹ ਵੀ ਵੱਧ ਤੋਂ ਵੱਧ ਦੁੱਖ ਆਉਣ ਦੇ ਵਿੱਚ ਵੀ ਉਹ ਡੋਲਦਾ ਨਹੀਂ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨਾ ਸੁੱਖ ਸੁਨੇਹ ਔਰ ਭੈ ਨਹੀਂ ਜਾਣਕਾ ਕੰਚਨ ਮਾਟੀ ਮਾਨਾ ਇਸ ਕਰਕੇ ਕਿਸੇ ਕਵੀ ਨੇ ਕਿਹਾ ਵੀ ਜਦੋਂ ਗੁਰੂ ਸਾਹਿਬ ਨੇ ਕੌਮ ਬਣਾਈ ਨਾ ਕੰਘਾ ਦੇ ਕੇ ਦਸ਼ਮੇਸ਼ ਨੇ ਕਿਹਾ ਸਿੰਘੋ ਜਾਓ ਤੁਹਾਨੂੰ ਬਖਸ਼ੀਆਂ ਸਰਦਾਰੀਆਂ ਨੇ ਪਰ ਕੰਘਾ ਫੇਰਦਿਆਂ ਸਦਾ ਯਾਦ ਰੱਖਿਓ ਇਹਨਾਂ ਸਿਰਾਂ ਤੇ ਚੱਲਣੀਆਂ ਕਦੇ ਆ ਗਈਆਂ ਅਸਲ ਵਿੱਚ ਗੁਰੂ ਸਾਹਿਬ ਨੇ ਇਸ ਕਰਕੇ ਬਾਣੀ ਦੇ ਅੰਦਰ ਜ਼ਿਕਰ ਕੀਤਾ ਵੀ ਧਰਮੀ ਬੰਦੇ ਦੇ ਅੰਦਰ ਇੰਨਾ ਜ਼ਿਆਦਾ ਆਤਮਕ ਬਲ ਉਹ ਇੰਨਾ
अपनी जिंदगी दे विच कॉन्फिडेंस का भरिया होया इन्ना असल विच अंदरों अकाल पुरख नाल जुड़ के जोश उहदे अंदर पैदा हो जांदा है कि दुनिया का कोई दुख उस धार्मिक बंदे नूं दुखी नहीं कर सकता जिथे उहदियां सारियां मनोकामनावां पूरियां हो चुकियां होंदियां। इह उह मानसिक मंडल है। इस करके गुरु साहब जी ने कहा उहदी खूबी की है पार ब्रह्म। पार ब्रह्म का मतलब है जिहड़ा रब ब्रह्मा वर्गे देवत्यां तों वी परे है। देवत्यां दी वी पकड़ दे विच्चों रब नहीं आया। पर तुसीं पुराने सिखां दा इतिहास पढ़ो रब प्रस्ती का मतलब है भी बंदे दे अंदर गुण होण रब दे। तो तुसीं वेखो सारी दुनिया का कंपैरेटिव तुसीं हिस्टरी पढ़ो तो जदों सिख धर्म का इतिहास पढ़ोगे तो तुहानूं पता लगेगा भी जिन्हां ने रब के सारे गुण प्राप्त कर ले। 1987 की घटना है। एक ईसाई पादरी उन्हें अमृत छकिया तो केशगढ़ की धरती पर आया। उन्होंने सरदारा ने पूछा भी आम बंदा तो धर्म चेंज करे तो आप कह सकते भी उन्होंने अपने मजहब की नॉलेज नहीं सी तो इस करके भावुक हो के किसी बंदे के प्रभाव के आके उन्हें अमृत छक लिया। पर तुसी ते अपने धर्म के प्रचारक से तो वह कहने लगा मैं जो ईसा जी का इतिहास पढ़ते सन ते मेरे मन दे विच आंदा सी भी सूली ते चढ़ के शायद क्योंकि दूजा इतिहास मैं पढ़िया नहीं सी भी एड्डी वड्डी मनुखता लई कुरबानी शायद किसी ने ना कीती हो। जिवें आपां सिख भी कई वारी इक शब्दावली वरतने आ भी जिन्नियां कुरबानियां सिखां ने कीतियां ओह किसे ने नहीं कीतियां। पर ओह भी जे दूजे धर्मां दी स्टडी कीती होवे ते पता लगदा भी इहो जिहे दौरां चों सारियां कौमां भी किसे ना किसे रूप दे विच गुजरदियां रहियां। ते ओह कहिण लगा जदों मैं मन के अंदर एक ख्याल आया कि मैं दूजिया कौमों का भी इतिहास पढ़ के वेखा तो कहिंदा जदों पढ़िया मैं सब तो नो डाउट कि सब तो ज्यादा सिख धर्म के कुरबानियां हुई ने। तो वह कहिंदा मैं हैरान रह गया भी इत्थे सिख इतिहास के हर नवे पन्ने ते एक नवा हिस्सा बह के नवे ढंग नाल शहादत दे रहा। पहले पन्ने ते मैं गुरु अर्जन साहब जी नूं उबल दियां देगां च उबलदा वेख्या। अगला पन्ना खुलिया किधरे मतीदास नूं आरे नाल दोफाड़ हुंदिया वेख्या, किधरे सतीदास नूं रूह नाल बन्ह के सड़दिया वेख्या, किधरे फिर भाई दयाला उबल दी देग च उबाल दिता गया। गुरु तेग बहादुर साहब जी का गुरु साहब जी के बाद च साहिबजादियां दा बंदा सिंह बहादुर ते सौ सदी का सारा इतिहास। कहिंदा उस दिन तो मैं फैसला कर लिया भी मैनू भी गुरु साहब जी का अमृत छक के सिंह बनना चाहिए क्योंकि असल विच इत्थे गुणा वाले लोग ज्यादा ने जिन्हां दे अंदर रब की प्राप्ति वाले गुण ने। ते गुरु साहब जी कहिंदे ने पार ब्रह्म जिहड़ा रब देवत्यां दी पकड़ च नहीं आ ब्रह्मा तों वी परे है वह प्रभ पाया उस रब की प्राप्ति की। उतरे सगल मसूरे ते सारी जिंदगी दे विच झोरे। झोरा उदों बंदे की जिंदगी का हिस्सा बनता है एक ते जदों करनो हुतो सो ना कियो परे ओ लोभ कै फन। गुरु साहब जी ने कहा भी जदों बंदे ने कुछ काम करना होवे ते कीता ना होवे ते लोग फिर बजुर्गी च पछताते ने भी जे पहला ये फैसला लिया हुंदा ना अज साडे कोल इकनोमिकली ही होना सी असी परिवारक तौर ते सैट होना सी जिहड़े गुनाह बंदा कर चुका होवे। ते जदों कोई रब की प्राप्ति कर लैंदा है असल विच रब दे विच गुण ही इन्ने ने ते शख्सियत दे विच भी गुण इन्ने पैदा हो जांदे ने वह बंदा फिर सही फैसले करता है। तुसीं वेखो गुरु साहिबान का इतिहास तुहाडे च यूनीवर्सिटियां दे विच भी कई ने हो सकता है हिस्टरी की एम ए की बी ए प्लस टू तक तो पढ़े ही होवोगे तो उहदे विच एक आलोचनात्मक पक्ष हुंदा हर शख्सियत का। ਉਹਦੇ ਚ ਤੁਸੀਂ ਵੇਖੋ ਕਈ ਵਾਰੀ ਕਿਹਾ ਜਾਂਦਾ ਵੀ ਮਹਾਰਾਜਾ ਰਣਜੀਤ ਸਿੰਘ ਜੇ ਫਲਾਣੇ ਥਾਂ ਤੇ ਇਹ ਸਟੈਪ ਲੈ ਲੈਂਦਾ ਤੇ ਉਹਦੇ ਕੁਝ ਦੇ ਨਤੀਜੇ ਹੋਰ ਨਿਕਲਣੇ ਸੀ। ਪਰ ਗੁਰੂ ਨਾਨਕ ਸਾਹਿਬ ਬਾਰੇ ਤੇ ਨਹੀਂ ਨਾ ਕਹਿ ਸਕਦੇ ਵੀ ਉਹ ਜੇ ਕਿਤੇ ਆਹ ਗਲਤੀ ਨਾ ਕਰਦੇ ਤੇ ਆਹ ਜਿਹੜਾ ਕੰਮ ਹੋਰ ਹੋਣਾ ਸੀ। ਕਿਸੇ ਗੁਰੂ ਸਾਹਿਬ ਬਾਰੇ ਨਹੀਂ ਆਪਾਂ ਇਹ ਗੱਲ ਕਹਿ ਸਕਦੇ, ਕਿਸੇ ਭਗਤ ਬਾਰੇ ਨਹੀਂ ਕਹਿ ਸਕਦੇ ਵੀ ਉਹਨਾਂ ਨੇ ਆਹ ਜਿਹੜਾ ਜ਼ਿੰਦਗੀ ਦਾ ਫੈਸਲਾ ਇਸ ਤਰ੍ਹਾਂ ਨਹੀਂ ਕੀਤਾ। ਇਹ ਕਿਵੇਂ ਸੰਭਵ ਹੈ? हालांकि हर बंदे दे बारे कहा जाता भी बंदा गलतियां दा पुतला है ते हर बंदा कदे ना कदे भुलदा। गुरबाणी भी कहती भुलण अंदर सब को अभुल गुरु करतार।
पर भगतां दे जीवन दे विच जिहड़ी असीं पंक्ति पढ़दे ना कछू ना थोरा हर भगतन को असीं कई वारी ये रिजल्ट कढ़ लैंदे वी रब दे भगतां नूं माया दी छोड़ नहीं पैंदी असीं वी रब दे भगतां नूं कोई जिहड़ी भुख नहीं पैंदी इस तरह की पर जे भगतां दा जीवन पढ़ीए ते वारी वारी उहनां नूं भुख्यां वी रहना पिया माची वाले दे जंगलां दे विच गुरु साहब नाल इस तरह वापरिया गुरु अर्जन साहब जी नूं आप कई दिन भुखे रह के गुजारा करना पिया है बाबा कबीर जी दे इतिहास नूं पढ़ीए ते कई वारी मां ने गुस्से होके गल कहणी कि सुनो दराणी सुनो जठाणी अचरज एक भयो जब ते माला लई नी पुत्ते तब ते सुख ना पायो वी जदों दी इस अंतरे कबीर ने माला फड़ ली ना उदों दा घर दा सुख चैन चला गया ये मां वल्लों शब्दावली जिहड़ी वरती जाणी क्योंकि उहदा कारण सी वी आर्थिक तंगी आणी ये भगतां दे जीवन च वी आंदी रही पर भगतां दे कम्मां दे विच कमी नहीं हुंदी जदों कहा जांदा ना कछू ना थोरा हर भगतन को उहदा मतलब उहनां दे विच काम क्रोध लोभ मोह अहंकार ईर्ष्या द्वेष वर्गी कोई कमजोरी नहीं हुंदी ते जिहड़े उह कम करके जांदे ने उहनां दी तुसीं आलोचना नहीं कर सकते वी इह इस तरह नहीं ते इस तरह करना चाहीदा इस करके गुरु साहब जी कहिंदे ने पार ब्रह्म प्रपाया उहनां ने रब नूं प्राप्त कर लिया उतरे सगल विसूरे उह सही काम करदे ने फिर उहनां दी जिंदगी च झोरा वी नहीं हुंदा ਵੀ ਉਹਨਾਂ ਦੀ ਜ਼ਿੰਦਗੀ 'ਚ ਝੁਰਨਾ ਨਹੀਂ ਹੁੰਦਾ ਝੁਰਨਾ ਹਮੇਸ਼ਾ ਜਦੋਂ ਮਾਇਆ ਦੀ ਅਗਿਆਨਤਾ ਦੇ ਵਿੱਚ ਅਸੀਂ ਕੋਈ ਪੁੱਠਾ ਕੰਮ ਕਰ ਲੈਂਦੇ ਹਾਂ ਸਾਡੀ ਜ਼ਿੰਦਗੀ 'ਚ ਪਛਤਾਵਾ ਹੁੰਦਾ ਹੈ ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਦੁੱਖ ਰੋਗ ਸੰਤਾਪ ਉਤਰੇ ਦੁੱਖ ਦਾ ਸੰਬੰਧ ਮਨ ਦੀ ਅਵਸਥਾ ਦੇ ਨਾਲ ਹੈ ਰੋਗ ਸਰੀਰਕ ਤੌਰ 'ਤੇ ਵੀ ਕਿਹਾ ਜਾਂਦਾ ਹੈ ਤਾਂ ਅੱਜ ਡਾਕਟਰ ਵੀ ਕਹਿੰਦੇ ਨੇ ਜਦੋਂ ਬੰਦਾ ਆਪਟੀਮਿਸਟਿਕ ਰਹੇ ਚੜ੍ਹਦੀ ਕਲਾ 'ਚ ਰਹੇ ਤਾਂ ਉਹਦਾ ਇਮਿਊਨ ਸਿਸਟਮ ਇੰਨਾ ਕੰਮ ਕਰਦਾ ਹੈ ਤਦ ਤੱਕ ਵੀ ਕਈ ਵਾਰੀ ਕੈਂਸਰ ਵਰਗੇ ਰੋਗ ਵੀ ਕਿਸੇ ਨੂੰ ਬਲੀਵ ਦੇ ਕੇ ਠੀਕ ਕੀਤੇ ਜਾ ਸਕਦੇ ਨੇ ਜੇ ਇਨੀਸ਼ੀਅਲੀ ਸਟੇਜ ਦੇ ਉੱਤੇ ਹੋਣ ਤੇ ਡਾਕਟਰਾਂ ਨੇ ਇਸ ਤਰ੍ਹਾਂ ਕੀਤਾ ਵੱਡੇ ਵੱਡੇ ਰੋਗਾਂ ਨੂੰ ਅੰਦਰੋਂ ਬੰਦੇ ਨੂੰ ਆਪਟੋਮਿਸਟਿਕ ਕਰ ਦਿੱਤਾ ਤੇ ਉਹਦੇ ਨਾਲ ਬੰਦਾ ਦਾ ਇਮਿਊਨ ਸਿਸਟਮ ਜਿੱਥੇ ਪਹਿਲਾਂ 50% 80-85% ਤੱਕ ਕੰਮ ਕਰਨਾ ਸ਼ੁਰੂ ਕਰ ਦਿੰਦਾ ਤੇ ਅੰਦਰੋਂ ਹੀ ਦਵਾਈਆਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 24 ਘੰਟੇ ਸਾਨੂੰ ਆਨੰਦ ਦੇ ਵਿੱਚ ਰੱਖਣ ਦੇ ਸਮਰੱਥ ਹੈ ਜਿਹਦੇ ਨਾਲ ਸਰੀਰਕ ਰੋਗ ਇਸ ਢੰਗ ਨਾਲ ਦੂਰ ਹੁੰਦੇ ਨੇ ਪਰ ਇਸ ਤੋਂ ਇੱਕ ਅਗਲੀ ਗੱਲ ਹੈ ਕੁਝ ਰੋਗ ਜਿਹਨੂੰ ਬਾਹਰੇ ਵਾਇਰਸਾਂ ਨਾਲ ਜਿਹੜਾ ਲੱਗਦੇ ਨੇ ਉਹ ਭਗਤਾਂ ਦੀ ਜ਼ਿੰਦਗੀ 'ਚ ਵੀ ਰਹੇ ਨੇ ਸਰੀਰਕ ਤੌਰ 'ਤੇ ਬੜੇ ਭਗਤ ਨੇ ਜਿਹਨਾਂ ਦੀ ਬਾਅਦ ਦੇ ਵਿੱਚ ਅਵਸਥਾ ਐਂਡ ਵਾਲੀ ਵੀ ਹੋ ਸਕਦਾ ਬਿਮਾਰੀ ਵਾਲੀ ਵੀ ਅਵਸਥਾ ਰਹੀ ਹੋਵੇ ਜਿਵੇਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪਾਂ ਕਹਿੰਦੇ ਨੇ ਦਿੱਲੀ ਦੇ ਵਿੱਚ ਚੇਚਕ ਦਾ ਇਲਾਜ ਕਰ ਰਹੇ ਸੀ ਲੋਕਾਂ ਦਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਨਾ ਸੇਵਾ ਮਨੁੱਖਤਾ ਦੀ ਤੇ ਆਪ ਵੀ ਉਸੇ ਚੇਚਕ ਦੀ ਬਿਮਾਰੀ ਨਾਲ ਜੋਤੀ ਜੋਤ ਸਮਾਏ ਨੇ ਹਾਲਾਂਕਿ ਗੁਰੂ ਨੂੰ ਰੋਗ ਨਹੀਂ ਲੱਗਦਾ ਜੋ ਜੋ ਦੀਸਾ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਿਗੁਰ ਜੋਗੀ ਗੁਰੂ ਨੂੰ ਕਿਹੜਾ ਰੋਗ ਨਹੀਂ ਲੱਗਦਾ ਕਿਉਂਕਿ ਗੁਰਬਾਣੀ ਦੇ ਵਿੱਚ ਫਿਜ਼ੀਕਲੀ ਰੋਗ ਤੇ ਸਾਰਿਆਂ ਨੂੰ ਭੋਗਮ ਧਾਰੋਗਮ ਇਹ ਸਾਰਿਆਂ ਨੂੰ ਲੱਗ ਸਕਦਾ ਕੋਈ ਧਾਰਮਿਕ ਹੋਵੇ ਉਹਨੂੰ ਵੀ ਲੱਗ ਸਕਦਾ ਫਿਜ਼ੀਕਲੀ ਤੌਰ ਤੇ ਪਰ ਜਿਹੜਾ ਤ੍ਰਿਸ਼ਨਾ ਵੱਡਾ ਰੋਗ ਲੱਗਾ ਇਹ ਰੋਗ ਨਹੀਂ ਉਹਨਾਂ ਨੂੰ ਲੱਗਦਾ ਇੱਕ ਹੋਮੈ ਰੋਗ ਮਾਨੁਕ ਤੋਂ ਬਿਨਾਂ ਹੋਮੈ ਦਾ ਦੀਰਗ ਰੋਗ ਨਹੀਂ ਲੱਗਦਾ ਤ੍ਰਿਸ਼ਨਾ ਦਾ ਵੱਡਾ ਰੋਗ ਹੈ ਤੇ ਸਭ ਤੋਂ ਵੱਡਾ ਹੋਮੈ ਦਾ ਰੋਗ ਹੈ ਜਿਹੜਾ ਸਾਨੂੰ ਸਾਰਿਆਂ ਨੂੰ ਇੱਥੋਂ ਉਹ ਜਿਹੜੇ ਬਚ ਜਾਂਦੇ ਨੇ ਜਦੋਂ ਗੁਰਬਾਣੀ ਜਿਹੜਾ ਬੰਦਾ ਸੁਣੇਗਾ ਵੈਸੇ ਤਾਂ ਕਈ ਲੋਕ ਗੁਰਬਾਣੀ ਸੁਣਦਿਆਂ ਸੁਣਦਿਆਂ ਵੀ ਜਾਂ ਪੜ੍ਹਦਿਆਂ ਦੁਹਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਵੀ ਦਾਸ 3 ਵਜੇ ਉੱਠ ਕੇ ਇੰਨੀਆਂ ਬਾਣੀਆਂ ਦਾ ਪਾਠ ਕਰਦਾ ਜਿਹਦਾ ਮਤਲਬ ਹੁੰਦਾ ਉਹ ਲੋਕਾਂ 'ਚ ਐਡਵਰਟਾਈਜਮੈਂਟ ਕਰ ਰਿਹਾ ਹੁੰਦਾ ਬੰਦਾ ਪੜ੍ਹਨ ਵਾਲਾ ਤੇ ਕਈ ਵਾਰੀ ਬੰਦਾ ਧਾਰਮਿਕ ਕਰਮ ਕਰਦਿਆਂ ਹੋਇਆ ਹੰਕਾਰ ਦਾ ਜ਼ਿਆਦਾ ਸ਼ਿਕਾਰ ਹੋ ਜਾਂਦਾ ਦੁਨਿਆਵੀ ਧਨ ਦੌਲਤ ਦਾ ਸ਼ਿਕਾਰ ਕਿਸੇ ਨੂੰ ਹੋਵੇ ਕਿਸੇ ਨੂੰ ਪਦਵੀ ਦਾ ਹੰਕਾਰ ਹੋਵੇ ਕਿਸੇ ਨੂੰ ਹੋਰ ਪਰਿਵਾਰ ਦਾ ਹੰਕਾਰ ਹੋਵੇ ਦੁਨਿਆਵੀ ਹੰਕਾਰ ਕਦੋਂ ਚਲੇ ਜਾਂਦੇ ਨੇ ਵੇਖੋ ਕਿਸੇ ਨੂੰ ਧਨ ਦਾ ਹੰਕਾਰ ਹੋਵੇ ਬੁਢਾਪੇ ਦੇ ਵਿੱਚ ਇਹ ਹੰਕਾਰ ਨਹੀਂ ਰਹਿੰਦਾ ਬੰਦੇ ਕੋਲ ਗੱਲਾਂ ਹੀ ਰਹਿ ਜਾਂਦੀਆਂ ਧਨ ਦੌਲਤ ਵੀ ਕਦੇ ਚਲਾ ਜਾਂਦਾ ਕਰੋੜਾਪਤੀ ਬੰਦੇ ਸੜਕਾਂ ਤੇ ਆ ਜਾਂਦੇ ਨੇ ਹੋਰ ਹੰਕਾਰ ਵੀ ਚਲਾ ਜਾਂਦਾ ਪਰ ਜਿਹਨੂੰ ਧਰਮੀ ਹੋਣ ਦਾ ਹੰਕਾਰ ਹੋ ਜਾਏ ਨਾ ਵੀ ਮੇਰੇ ਵਰਗਾ ਨਾਮ ਕੋਈ ਨਹੀਂ ਜਪਦਾ ਤੇ ਬਾਣੀ ਕੋਈ ਨਹੀਂ ਪੜ੍ਹਦਾ ਤੇ ਮਨੁੱਖਤਾ ਦੀ ਸੇਵਾ ਨਹੀਂ ਕਰਦਾ ਇਹ ਸਭ ਤੋਂ ਡੇਂਜਰਸ ਹੰਕਾਰ ਹੈ ਇਹ ਬੰਦੇ ਦੇ ਅੰਦਰ ਖੂਬੀ ਨਹੀਂ ਪੈਦਾ ਹੋਣ ਦਿੰਦਾ ਬੰਦਾ ਧਾਰਮਿਕ ਹੁੰਦਾ ਹੋਇਆ ਦੂਜਿਆਂ ਨਾਲੋਂ ਵੱਧ ਹੰਕਾਰੀ ਤੇ ਜ਼ਾਲਮ ਵੱਧ ਸਾਬਤ ਹੁੰਦਾ ਹੈ ਇਸ ਕਰਕੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਤ੍ਰਿਸ਼ਨਾ ਵੱਡਾ ਰੋਗ ਤੇ ਹੋਮੈ ਰੋਗ ਇਹ ਜਿਹੜੇ ਰੋਗ ਦੂਰ ਦੁੱਖ ਰੋਗ ਸੰਤਾਪ ਕਲੇਸ਼ ਬੰਦੇ ਦੀ ਜ਼ਿੰਦਗੀ ਦੇ ਉਤਰੇ ਸੁਣੀ ਸੱਚੀ ਬਾਣੀ
ਇਹਦਾ ਮਤਲਬ ਜਿੰਨਾ ਕੀ ਹਿੱਸਾ ਜ਼ਿੰਦਗੀ 'ਚ ਅੱਜ ਅਸੀਂ ਸਾਰੇ ਜੇ ਬੰਦਾ ਟੈਨਸ਼ਨ 'ਚ ਦੁਖੀ ਹੈ ਨਾ ਇਹਦਾ ਮਤਲਬ ਅਸੀਂ ਬਾਣੀ ਨਹੀਂ ਸੁਣੀ ਉਹਦੀ ਵਿਚਾਰਧਾਰਾ ਨੂੰ ਸਮਝਿਆ ਨਹੀਂ ਤੇ ਜੇ ਅਸੀਂ ਰੋਗੀ ਹਾਂ ਤ੍ਰਿਸ਼ਨਾ ਜਾਂ ਹਮੈ ਆਦਿਕ ਰੋਗਾਂ ਦੇ ਜਾਂ ਸਾਡੀ ਜ਼ਿੰਦਗੀ ਸੰਤਾਪ ਹੀ ਇਸ ਤਰ੍ਹਾਂ ਲੱਗਦਾ ਵੀ ਅਸੀਂ ਸੰਤਾਪ ਹੀ ਭੋਗ ਰਹੇ ਹਾਂ ਤੇ ਇਹਦਾ ਮਤਲਬ ਇਹ ਵੇ ਵੀ ਸਾਡੀ ਜ਼ਿੰਦਗੀ ਜਿਉਣ ਦੇ ਢੰਗ ਦੇ ਵਿੱਚ ਕੋਈ ਕਮੀ ਹੈ ਜਿਹੜੀ ਗੁਰੂ ਦੇ ਅਨੁਸਾਰ ਹੀ ਨਹੀਂ ਹੈ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਸੰਤ ਸਾਜਨ ਭਏ ਸਰਸੇ, ਜਿਹੜੇ ਰੱਬ ਦੇ ਸੰਤ ਨੇ ਸਾਜਨ ਸਾਰੇ ਪਹਿਲਾਂ ਤੇ ਸਾਰੇ ਸੰਸਾਰ ਦੇ ਉਹ ਮਿੱਤਰ ਹੁੰਦੇ ਨੇ। ਉਹ ਦੂਸਰੀ ਗੱਲ ਭਏ ਸਰਸੇ ਰਸ ਨਾਲ ਭਰਪੂਰ ਹੁੰਦੇ ਨੇ, ਉਹਨਾਂ ਦੀ ਜ਼ਿੰਦਗੀ 'ਚ ਸੱਚ ਦਾ ਰਸ ਹੁੰਦਾ, ਉਹਨਾਂ ਦਾ ਵਿਵਹਾਰ ਰਸ ਭਰਪੂਰ ਹੁੰਦਾ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਮਨੁੱਖਤਾ ਦੀ ਭਲਾਈ ਲਈ ਹੁੰਦੀ, ਇਹਨੂੰ ਰਸ ਕਿਹਾ ਗਿਆ। ਇਹਦਾ ਮਤਲਬ ਇਹ ਨਹੀਂ ਵੀ ਕੋਈ ਫਿਜ਼ੀਕਲੀ ਤੌਰ ਤੇ ਉਹਨਾਂ ਦੇ ਵਿੱਚੋਂ ਰਸ ਨਿਕਲਦਾ, ਅਸਲ ਵਿੱਚ ਉਹਨਾਂ ਦੀਆਂ ਆਦਤਾਂ ਰਸ ਭਰਪੂਰ ਹੁੰਦੀਆਂ। ਸਤਿਗੁਰੂ ਜੀ ਕਹਿੰਦੇ ਪੂਰੇ ਗੁਰ ਤੇ ਜਾਣੇ, ਇਹ ਜਿਹੜੀ ਜੀਵਨ ਦੀ ਜੁਗਤੀ ਹੈ ਇਹ ਅਸਲ ਵਿੱਚ ਇਹੋ ਜਿਹੀ ਰਸ ਭਰਪੂਰ ਜਿਹਦੇ 'ਚ ਕੋਈ ਦੁੱਖ ਨਾ ਹੋਵੇ, ਰੋਗ ਨਾ ਹੋਵੇ, ਸੰਤਾਪ ਨਾ ਹੋਵੇ, ਰੱਬ ਜਿਹਨੇ ਪੂਰਾ ਪਾ ਲਿਆ ਹੋਵੇ, ਜਿਹਦੀ ਜ਼ਿੰਦਗੀ 'ਚ ਸਾਰੇ ਮਨੋਰਥ ਪੂਰੇ ਹੋ ਗਏ ਹੋਣ, ਜਿਹੜਾ ਬੰਦਾ ਬਿਲਕੁਲ ਖੁਸ਼ੀ ਭਰਪੂਰ ਜੀਵਨ ਬਤੀਤ ਕਰ ਰਿਹਾ ਹੋਵੇ। ਇਹ ਸਾਰੀਆਂ ਖੂਬੀਆਂ ਗੁਰੂ ਸਾਹਿਬ ਜੀ ਕਹਿੰਦੇ ਨੇ ਪੂਰੇ ਗੁਰ ਤੇ ਜਾਣੇ, ਪੂਰੇ ਗੁਰੂ ਕੋਲੋਂ ਇਹ ਖੂਬੀਆਂ ਜਿਹੜੀਆਂ ਨੇ ਉਹਨਾਂ ਦੀ ਸੂਝਬੂਝ ਮਿਲਦੀ ਹੈ ਤੇ ਜੀਵਨ ਦੇ ਵਿੱਚ ਉਹਨਾਂ ਨੂੰ ਅਪਲਾਈ ਕੀਤਾ ਜਾਂਦਾ ਹੈ। ਸੁਣ ਤੇ ਪੁਨੀਤ, ਜਿਨ੍ਹਾਂ ਨੇ ਅੱਜ ਤੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸੁਣਿਆ ਉਹ ਪਵਿੱਤਰ ਹੋ ਗਏ ਨੇ, ਜਿਨ੍ਹਾਂ ਦਾ ਵਿਹਾਰ ਮਨ ਬਚਨ ਪਵਿੱਤਰ ਨਹੀਂ ਹੋਏ ਉਹਨਾਂ ਨੇ ਬਾਣੀ ਨਹੀਂ ਸੁਣੀ, ਇੱਥੋਂ ਹੀ ਅਸੀਂ ਜੱਜ ਕਰ ਸਕਦੇ ਹਾਂ। ਅਸਲ ਵਿੱਚ ਕਹਿਤੇ ਪਵਿੱਤਰ, ਕਹਿਣ ਵਾਲੇ ਬੰਦੇ ਪਵਿੱਤਰ ਹੁੰਦੇ ਨੇ, ਪਰ ਕਈ ਵਾਰੀ ਅਸੀਂ ਕਹਿੰਦੇ ਵੇਖੋ ਜੀ ਫਲਾਣਾ ਪ੍ਰਚਾਰਕ ਬੜੀਆਂ ਗੱਲਾਂ ਕਰਦਾ ਸੀ, ਫਲਾਣਾ ਸਾਧ ਬੜੀਆਂ ਗੱਲਾਂ ਕਰਦਾ ਸੀ, ਤੇ ਪਰ ਅੱਜ ਇੱਥੇ ਡਿੱਗਿਆ। ਅਸੀਂ ਜਦੋਂ ਕਹਿੰਦੇ ਹਾਂ ਉਹ ਜਿਹੜੇ ਪਵਿੱਤਰ ਨਹੀਂ ਹੁੰਦੇ, ਅਸਲ ਵਿੱਚ ਉਹ ਗੁਰੂ ਦੇ ਢੰਗ ਦੇ ਨਾਲ ਨਹੀਂ ਕਹਿ ਰਹੇ। ਇਸ ਕਰਕੇ ਰੱਬ ਦਾ ਨਾਂ ਜਿਹਨੂੰ ਅਸੀਂ ਕਹਿੰਦੇ ਹਾਂ ਜ਼ਬਾਨ ਨਾਲ ਕਹਿਣਾ, ਉਹ ਗੁਰੂ ਵਾਲਾ ਢੰਗ ਨਹੀਂ ਉਹਨਾਂ ਨੇ ਅਪਣਾਇਆ ਹੋਇਆ, ਉਹ ਅੰਦਰੋਂ ਪਖੰਡੀ ਨਹੀਂ, ਹਿਪੋਕ੍ਰੇਸੀ ਉਹਨਾਂ ਦੇ ਜੀਵਨ ਦਾ ਹਿੱਸਾ। ਇਸ ਕਰਕੇ ਸਤਿਗੁਰ ਰਿਹਾ ਭਰਪੂਰੇ, ਗੁਰੂ ਸਾਹਿਬ ਜੀ ਕਹਿੰਦੇ ਨੇ ਸਤਿਗੁਰ ਹਰ ਥਾਂ ਤੇ ਭਰਪੂਰ ਹੈ, ਹਰ ਸਰੀਰ ਦੇ ਵਿੱਚ ਗੁਰੂ ਵਸਦਾ, ਹਰ ਥਾਂ ਤੇ ਗੁਰੂ ਜਿਹੜਾ ਵਸਦਾ ਹੈ। ਬਿਨਬੰਤ ਨਾਨਕ, ਨਾਨਕ ਬੇਨਤੀ ਕਰਦਾ, ਇੱਥੇ ਧੰਨ ਗੁਰੂ ਅਮਰਦਾਸ ਜੀ ਨੇ ਬੇਨਤੀ ਕੀਤੀ, ਗੁਰ ਚਰਨ ਲਾ ਕੇ ਜਿਹੜੇ ਬੰਦੇ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਗਏ, ਵਾਜੇ ਅਨਹਲਤੂ ਦੇ, ਦੁਨਿਆਵੀ ਵਿਆਹ ਸ਼ਾਦੀ ਜਾਂ ਖੁਸ਼ੀ ਹੋਵੇ ਲੋਕ ਵਾਜੇ ਵਜਾਉਂਦੇ ਨੇ ਖੁਸ਼ੀ 'ਚ, ਅਤੇ ਧਰਮ ਦੀ ਜ਼ਿੰਦਗੀ ਦੇ ਵਿੱਚ ਪਰਮਾਨੈਂਟਲੀ ਵਾਜਿਆਂ ਵਾਲਾ ਮਾਹੌਲ ਬਣ ਜਾਂਦਾ, ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਭਰਪੂਰ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਆਨੰਦ ਸਾਹਿਬ ਦੀਆਂ 40 ਪੌੜੀਆਂ ਵਾਲੀਆਂ ਸਾਰੀਆਂ ਖੂਬੀਆਂ ਜਿਨ੍ਹਾਂ ਦੇ ਜੀਵਨ ਦਾ ਹਿੱਸਾ ਬਣਦੀਆਂ। ਗੁਰੂ ਸਾਹਿਬ ਜੀ ਮਿਹਰ ਕਰਨ, ਇਹ ਅਮੁੱਲਕ ਵਿਚਾਰ ਜੋ ਧੰਨ ਗੁਰੂ ਅਮਰਦਾਸ ਸੱਚੇ ਪਿਤਾ ਨੇ ਬਾਣੀ ਦੇ ਅੰਦਰ, ਬਾਣੀ ਵੇ ਆਫ ਲਾਈਫ ਹੈ, ਇਹ ਜੰਤਰ ਮੰਤਰ ਤੰਤਰ ਦੀ ਤਰ੍ਹਾਂ ਨਹੀਂ ਹੈ, ਅਤੇ ਜਦੋਂ ਇਹਨੂੰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ ਉਸ ਸਮੇਂ ਸਾਡੀ ਜ਼ਿੰਦਗੀ 'ਚ ਵਾਕਈ ਆਨੰਦ ਜਿਹੜਾ ਪੈਦਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।